नमस्कार, सत श्री अकाल। तुहाडा सब दा हैलो ग्लोबल पंजाब शो च वीकेंड तो बाद स्वागत है। कल इत्थे दिल्ली च अते होर थावां च योगा दिवस बड़े वड्डे पद्धर ते और बड़ी धूमधाम नाल मनाया गया। पंजाब च इस बारे कोई बहुता उत्साह नहीं सी। अज आपां इस शो च गल करांगे सड़क हादसियां बारे, जिन्हां करके पंजाब च लगातार लोकां दीआं जानां जा रहीआं ने। इस दे की कारण ने, इन्हां लई कौन जिम्मेवार है, इस मसले ते तुहाडे विचार भी जानने चाहवांगे। पर उस तो पहलों मैं दस देवांगे तुसीं इस शो नूं नॉर्थ अमेरिका दे पैसिफिक टाइम मुताबिक शामी 5:30 बजे अते ईस्टर्न टाइम मुताबिक शामी 8:30 बजे मंडे तो फ्राइडे लाइव देख सकते हो। इस शो दे कुछ रिपीट शो भी हुंदे ने, जदों तुसीं सिर्फ पुरानी रिकॉर्डिंग ही सुन सकते जे। पुराने शो यूट्यूब ते उपलब्ध ने। हुण अज दा मसला, हर साल मुल्क दे विच 1 तो 1.5 लाख लोगों दीआं जानां सड़क हादसों च चली जांदियां ने। इह सारे मुल्क वास्ते एक बड़ी वड्डी चिंता दा विषय है। अपने इत्थे पंजाब च 2012 च 4,820 लोगों दीआं जानां सड़क हादसों च गईआं अते 2013 च यह नंबर सी 4,588। मतलब यह है कि औसतन करीब 12 जानां रोज़ सड़क हादसों च चली जांदियां ने। पंजाब वास्ते खास चिंता की गल यह है कि इत्थे फटैलिटी रेट बहुत ज़्यादा वा, करीब 76% है। मतलब यह है कि जे 3 हादसे होंदे आ, सड़क हादसे होंदे आ, तो 2 लोग उन्हां च मारे जाते हैं। सो 3 च 2 लोग मारे जाते हैं, बाकी राज्यों च नहीं हो रहा। गोवा उत्थे काफ़ी सेफ्टी रिकॉर्ड गोवा का चंगा वा, उत्थे जे 16 एक्सीडेंट होंदे आ तो फिर 1 जान जाती है। साढ़े इत्थे 3 एक्सीडेंट के 2 जाना चली जाती हैं। इसका मतलब है कि पंजाब च यहाँ तो एक तो गड्डियां बहुत है इत्थे, तो दूजा ये बहुत तेज़ रफ्तार से जांदियां और इत्थे सिस्टम कोई नहीं बनया, रूल्स रेगुलेशन कोई नहीं। ये भी लगता है कि मेडिकल सहायता भी जल्दी नहीं पहुँचती, जो एक्सीडेंट हो जाता तो कई लोग बेचारे सड़क पर ही उन्हों का लहू बह जाता वा तो वह दम तोड़ देंगे। पिछले 3 दिनों 3 बहुत सीरीयस केस वापरे। ऐतवार को अंतरराष्ट्रीय हॉकी खिडारन 45 साल शशि बाला, उन्हां दा एक रोड एक्सीडेंट दे विच मौत हो गई और नाल उन्हां दा 18 सालां दा जिहड़ा बेटा सी उहदी भी इस रोड एक्सीडेंट दे विच डैथ हो गई। इनफैक्ट 4 लोग इस एक्सीडेंट दे विच मारे गए। इहदे नाल नाल 2 होर एक्सीडेंट होए और बड़े अजीबो गरीब एक्सीडेंट होए, दोवें जिहड़े एक्सीडेंट सीगे। एक केस दे विच एक केस दे विच एक जिहड़ी कार सी वह मुकसर के नेड़े नहर डिगण करके 4 लोगों की मौत हो गई। इस तरह ही रोपड़ के नेड़े उत्थे भी एक होर कार जिहड़ी आ सरंद कनाल दे विच डिग पई और उहदे करके 3 लोगों की मौत हो गई। शायद इन्नियां मौतां जिहड़ियां वा मेरे ख्याल खड़कूवाद वेले भी नहीं होईयां सन। सो ये एक बहुत चिंता का विषय है। इस वेले ये की करन दी लोड़ है, असीं तुहाडे सुझाव भी जानने चाहवांगे। मैनूं पता वा कि ये मसला आपां बहुत वारी अगे भी आपां विचार चुके हैं, लेकिन फिर भी आपां देखिया कि इत्थे कोई इहदे बारे कोई परवाह नहीं कर रहा और एक्सीडेंट उस तरह ही लगातार जिहड़े आ उह हो रहे आ। जिवें मैं दस्सिया भी साढ़े इत्थे फटैलिटी रेट जिहड़ा वा उह बहुत ज़्यादा वा। जे 3 एक्सीडेंट हुंदे आ तो उहदे चों 2 लोगों दीआं जिहड़ियां वा उह मौतां जिहड़ियां वा उह हो जांदियां वा। सो ये बहुत हुण आ जिहड़े नहर दे नेड़े नाल नाल सड़कां वा साढ़े इत्थे, और जदों नहर जांदी आ जदों सड़क दे विच्चों कार उतर के नहर 'च डिगदी आ तो कुछ लोग तो वो शौक नाल मर जांदे आ तो कुछ लोग जिहड़े आ उहदे 'च डुब के मर जांदे आ। मैनूं पता वा कि तुहाडे मुल्कां दे विच उत्थे गड्डियां भी बहुत ही ज़्यादा वा तो रफ्तार भी बहुत ज़्यादा वा, पर फिर भी उत्थे इनफैक्ट उन्नी एक्सीडेंट तुसीं देखिया वा कि नहीं हुंदे। एक साढ़े लोगों नूं उत्थों वैसे सबक सीखना चाहिए वा भी क्यों एक्सीडेंट इत्थे ज़्यादा होंदे आ ते बाहरले मुल्कां च ज़्यादा इन्ने एक्सीडेंट नहीं हुंदे। साढ़े इत्थे कुछ कदम जिहड़े आ सरकारां ने जरूर चुके आ। पिछले 2 सालों तो एक रोड ट्रांसपोर्ट अते सेफ्टी बिल जिहड़ियां सरकारां वा, पहलों UPA सरकार लियाउण दी कोशिश करदी रही ते हुण NDA सरकार जिहड़ी आ लियाउण दी कोशिश कर रही आ। इस तरह ही सुप्रीम कोर्ट ने भी एक रोड सेफ्टी कमेटी का गठन किया होया है, नाल नाल राज्यां नूं हिदायतां भी दित्तियां गई कि वह 30 जून तक रोड सेफ्टी जिहड़ियां कमेटीज़ या कौंसल्स आ उन्हां दा गठन कर। पर इंज लग रहा
ਵੀ ਇਹ ਕਦਮ ਜਿਸ ਤਰ੍ਹਾਂ ਦੇ ਕਦਮ ਚੁੱਕੇ ਜਾਣੇ ਚਾਹੀਦੇ ਸੀਗੇ ਉਹੋ ਜਿਹੇ ਕਦਮ ਹਾਲੇ ਤੱਕ ਨਹੀਂ ਚੁੱਕੇ ਗਏ। ਕੁਝ ਸੱਜਣ ਸਾਡੇ ਨਾਲ ਆਲਰੇਡੀ ਜੁੜ ਗਏ ਆ, ਦੇਖਦੇ ਹਾਂ ਉਹਨਾਂ ਦਾ ਕੀ ਵਿਚਾਰ ਹੈ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ। ਸਤਿ ਸ਼੍ਰੀ ਅਕਾਲ ਜੀ, ਪ੍ਰਗਟ ਬਲ ਬੋਲਦਾ। ਹਾਂਜੀ ਹਾਂਜੀ ਬਲ ਸਾਹਿਬ, ਹਾਂਜੀ ਬਲ ਸਾਹਿਬ, ਅਸੀਂ ਰੋਡ ਸੇਫਟੀ ਦੀ ਗੱਲ ਕਰ ਰਹੇ ਹਾਂ ਕਿਉਂਕਿ ਤੁਸੀਂ ਵੇਖਿਆ ਹੀ ਆ ਵੀ ਕੱਲ੍ਹ ਇੱਕ ਇੰਟਰਨੈਸ਼ਨਲ, ਤੁਸੀਂ ਵੀ ਪੁਰਾਣੇ ਖਿਡਾਰੀ ਰਹਿ ਜੇ, ਇੰਟਰਨੈਸ਼ਨਲ ਹਾਕੀ ਪਲੇਅਰ ਸ਼ਸ਼ੀ ਬਾਲਾ, ਉਹਦੀ ਐਕਸੀਡੈਂਟ ਦੇ ਵਿੱਚ ਡੈਥ ਹੋ ਗਈ। ਤੁਹਾਨੂੰ ਕੀ ਲੱਗਦਾ ਵੀ ਆਪਾਂ ਨੂੰ ਇੱਥੇ ਕੀ ਕਰਨ ਦੀ ਲੋੜ ਆ ਵੀ ਇਹੋ ਜਿਹੇ ਵਾਕਿਆ ਜਿਹੜੇ ਆ ਨਾ ਵਾਪਰਨ? ਜਿਸ ਦੇਸ਼ ਦਾ ਰਾਸ਼ਟਰਪਤੀ ਮਰ ਗਿਆ ਹੋਵੇ ਐਕਸੀਡੈਂਟ ਦਾ, ਜਿਸ ਦੇਸ਼ ਦਾ, ਜਿਸ ਸਟੇਟ ਦਾ ਆਪਣਾ ਕੈਪਟਨ ਸਾਹਿਬ ਹੋਮ ਮਿਨਿਸਟਰ ਸਨ, ਹੋਮ ਮਿਨਿਸਟਰ ਸਨ, ਤੇ ਤੁਸੀਂ ਥਲੜੇ ਦੀ ਤੇ ਗਿਣਤੀ ਦੱਸ ਹੀ ਦਿੱਤੀ ਆ, ਤੇ ਜਿਹੜੇ ਫੱਟੜ ਵੀ ਉਹ ਵੀ ਮਰਿਆ ਬਰਾਬਰ ਹੀ ਹੋ ਜਾਂਦੇ ਆ, ਜਿਨ੍ਹਾਂ ਦੀਆਂ ਲੱਤਾਂ ਚੱਲ ਜਾਂਦੀਆਂ ਜਾਂ ਚੱਲਣ ਯੋਗ ਨਹੀਂ ਰਹਿੰਦੇ ਜੀ। ਸਭ ਤੋਂ ਵੱਡਾ ਕਾਰਨ ਇਹ ਹੁੰਦਾ ਜੀ, ਮੈਂ ਕਸ਼ਮੀਰ ਪੜ੍ਹਦਾ ਸੀ ਤੇ ਉੱਥੋਂ ਜਦੋਂ ਆਈਦਾ, ਇੱਕ ਦੋ ਵਾਰ ਮੈਂ ਟਰੱਕ ਵਾਲਿਆਂ ਨਾਲ ਆਇਆ ਤੇ ਉਹ ਭਾਪੇ ਇਹ ਗੱਲ ਆਉਂਦੇ ਹੁੰਦੇ ਸੀ ਵੀ ਸਾਨੂੰ ਪਹਾੜ ਤੋਂ ਉਤਰਦਿਆਂ ਕੋਈ ਖਤਰਾ ਨੀ ਗਾ, ਹਾਲਾਂਕਿ ਇੰਨੇ ਖਤਰਨਾਕ ਰਸਤੇ ਆਉਂਦੇ, ਜਦੋਂ ਦਿੱਲੀ ਤੱਕ ਜਾਂਦੇ ਆ ਨਾ ਭਾਉ ਐਵੇਂ ਜੱਫੀ ਪਾ ਲੈਂਦੇ ਆ। ਅੱਛਾ, ਤੇ ਮੈਂ ਕਿਹਾ ਕੀ ਗੱਲ ਆ, ਉਹ ਆਉਂਦਾ ਵੀ ਉੱਥੇ ਨਸ਼ੇ ਤੇ ਲਾਪਰਵਾਹੀ ਬੜੀ ਆ। ਨਹੀਂ, ਆਪਣੇ ਪਲੇਨ ਪਲੇਨ ਇਲਾਕਿਆਂ 'ਚ ਲਾਪਰਵਾਹੀ ਬਹੁਤ ਜ਼ਿਆਦਾ। ਹਾਂਜੀ, ਨਸ਼ੇ ਤੇ ਲਾਪਰਵਾਹੀ, ਨਸ਼ੇ ਤੇ ਲਾਪਰਵਾਹੀ, ਕੋਈ ਕਹਿੰਦਾ ਕਾਨੂੰਨ ਨਹੀਂ ਹੈਗਾ। ਤੁਸੀਂ ਤੁਸੀਂ ਕਸ਼ਮੀਰ ਚੱਲ ਜਾਓਗੇ, ਗੱਡੀ ਵਾਜੂ, ਕੋਈ ਬੰਦਾ ਨਹੀਂ ਲੈ ਕੇ ਭੱਜੂਗਾ ਜਿੱਦਾਂ ਕਿ ਯੂ ਐਸ ਏ 'ਚ ਆ। ਇੱਥੇ ਵੇਖੋ ਇੰਨੀ ਵੱਡੀ ਟ੍ਰੈਫਿਕ ਆ, ਇੰਨਾ ਵੱਡਾ ਰਸ਼ ਆ, ਹਰ ਬੰਦੇ ਕੋਲ ਗੱਡੀ ਆ ਤੇ ਕੋਈ ਨਸ਼ਾ ਪੀ ਕੇ ਚਲਾਉਂਦਾ ਨਹੀਂ, ਹਰ ਬੰਦੇ ਦਾ ਚਲਾਨ ਹੋਣਾ, ਕੋਈ ਚੌਂਕ 'ਚ ਪੈਸੇ ਲੈਣ ਲਈ ਛਪਾਟਾ ਨਹੀਂ ਖਲੋਤਾ, ਕੋਈ ਪੁਲਿਸ ਨਹੀਂ ਲਾਈ, ਲਾਈ ਆ ਤੇ ਉਹ ਆਪਣੀ ਡਿਊਟੀ ਆਪਣੇ ਰੁਟੀਨ ਨਾਲ ਕਰਦੇ ਰਹਿੰਦੇ ਆ, ਹਰ ਬੰਦੇ ਨੂੰ ਡਰ ਆ ਵੀ ਕੋਈ ਬੰਦਾ ਗਲਤੀ ਕਰਦਾ ਹੀ ਨਹੀਂ ਗਾ। ਮੈਂ ਉੱਥੇ ਇਹ ਵੀ ਵੇਖਿਆ ਪ੍ਰਗਟ ਜੀ, ਮੈਂ ਤੁਹਾਡੇ ਮੁਲਕਾਂ ਦੇ ਵਿੱਚ ਇਹ ਵੀ ਵੇਖਿਆ ਵੀ ਉੱਥੇ ਸਾਰੇ ਲੋਕ ਰੂਲਸ ਰੈਗੂਲੇਸ਼ਨਸ ਫੋਲੋ ਕਰਦੇ ਆ, ਜਿਵੇਂ ਹਰ ਸੜਕ 'ਤੇ ਜਦੋਂ ਇੱਕ ਰੋਡ ਤੋਂ ਦੂਜੀ ਰੋਡ 'ਤੇ ਜਾਂਦੇ ਉੱਥੇ ਸਟੋਪ ਸਾਈਨ ਹੁੰਦਾ ਵਾ, ਭਾਵੇਂ ਕੋਈ ਟ੍ਰੈਫਿਕ ਆ ਰਿਹਾ ਕਿ ਨਹੀਂ ਆ ਰਿਹਾ। ਮੇਰੇ ਖਿਆਲ ਲੋਕਾਂ ਨੂੰ ਆਦਤ ਹੀ ਪਈ ਆ ਵੀ ਉਹ ਦੂਜੀ ਸੜਕ 'ਤੇ ਚੜ੍ਹਨ ਤੋਂ ਪਹਿਲਾਂ ਇੱਕ ਵਾਰੀ ਗੱਡੀ ਨੂੰ ਪੂਰਾ ਸਟੋਪ ਕਰਕੇ ਫਿਰ ਗਾਂਹ ਤੁਰਦੇ ਆ। ਸਾਡੇ ਇੱਥੇ ਲੋਕਾਂ ਨੂੰ ਰਸ਼ ਹੀ ਬੜਾ ਵਾ, ਪਤਾ ਨਹੀਂ ਕਿੰਨਾ ਕੁ ਜ਼ਰੂਰੀ ਕੰਮਾਂ 'ਤੇ ਸਾਰੇ ਤੁਰੇ ਫਿਰਦੇ ਆ। ਸਭ ਤੋਂ ਵੱਡਾ ਨਸ਼ਾ ਜੀ, ਅਤੇ ਨਸ਼ਾ ਤਾਂ ਤੁਹਾਡੇ ਮੁਲਕਾਂ 'ਚ ਵੀ ਹੈਗਾ, ਪਰ ਇੱਥੇ ਦੋ ਇੱਥੇ ਤੇ ਉਸੇ ਕਾਬੂ ਆ ਜਾਣਾ ਜਿਹੜਾ ਨਸ਼ਾ ਪੀ ਕੇ ਚੜ੍ਹ ਕੇ ਆਇਆ ਜੀ। ਫਿਰ ਜਿਹੜੇ ਲਾਇਸੈਂਸ ਮਿਲਦੇ ਆ ਉਹ ਪਹਿਲਾਂ ਰਿਟਨ ਟੈਸਟ ਹੁੰਦਾ, ਫਿਰ ਡਰਾਈਵਿੰਗ ਟੈਸਟ ਹੁੰਦਾ। ਇੱਥੇ ਤੇ ਜੇ ਭਾਵੇਂ 5 ਲਾਇਸੈਂਸ ਲੈ ਲਓ, ਹਰ ਬੰਦੇ ਨੇ ਦੋ ਦੋ ਜਾਲੀ ਲਾਇਸੈਂਸ ਰੱਖੇ ਨੇ। ਸੋ ਇੱਥੇ ਵੀ ਤੁਹਾਡਾ ਮਤਲਬ ਹੈ ਵੀ ਇੱਥੇ ਵੀ ਪਹਿਲਾਂ ਇੱਕ ਰਿਟਨ ਐਗਜ਼ਾਮ ਹੋਣਾ ਚਾਹੀਦਾ ਵਾ ਅਤੇ ਫਿਰ ਦੂਜਾ ਐਗਜ਼ਾਮ ਹੋਣਾ ਚਾਹੀਦਾ, ਪ੍ਰੋਪਰ ਸਿਸਟਮ ਹੋਵੇ। ਔਰ ਜੇ ਕੋਈ ਨਸ਼ਾ ਪੀ ਕੇ ਜਾਂ ਲੈ ਕੇ ਗੱਡੀ ਚਲਾਉਂਦਾ ਵਾ ਤਾਂ ਉਹਦਾ ਲਾਇਸੈਂਸ ਕੈਂਸਲ ਹੋਣਾ ਚਾਹੀਦਾ। ਤੁਹਾਡੇ ਉੱਥੇ ਜੇ ਕੋਈ ਫੜਿਆ ਜਾਵੇ ਸ਼ਰਾਬ ਪੀ ਕੇ ਗੱਡੀ ਚਲਾਉਂਦਾ ਤਾਂ ਪ੍ਰਗਟ ਜੀ ਕੀ ਉਹਦੇ 'ਤੇ ਕੀ ਉਹਨੂੰ ਸਜ਼ਾ ਮਿਲਦੀ ਆ? ਉਹਨੂੰ ਕੈਦ ਹੁੰਦੀ ਆ, ਗੱਡੀ ਬੰਦ ਹੁੰਦੀ ਆ, ਉਹਦਾ ਲਾਇਸੈਂਸ ਕੈਂਸਲ ਹੁੰਦਾ। ਜੇ ਜ਼ਿਆਦਾ ਕੋਈ ਐਕਸੀਡੈਂਟ ਕਰ ਦਿੰਦਾ ਤਾਂ ਉਹਨੂੰ 5 ਸਾਲ ਲਈ ਲਾਇਸੈਂਸ ਤੋਂ ਬਾਹਰ ਕਰ ਦਿੰਦੇ। ਇੱਥੇ ਲਾਇਸੈਂਸ ਦੀ ਲੋੜ ਹੀ ਨਹੀਂ। ਮੈਂ ਵੀ ਇਹ ਬੰਦੇ ਕੋਲ ਆਪਣੇ ਅੰਮ੍ਰਿਤਸਰ ਨੂੰ ਬਿਲੋਂਗ ਕਰਦਾ, ਕਿਰਨ ਬੇਦੀ ਦੇ ਘਰ ਐਨ ਜੀ ਓ ਚਲਾਉਂਦੇ ਆ, ਬ੍ਰਿਜ ਬੇਦੀ ਸਾਹਿਬ, ਉਹਨਾਂ ਲਾਇਸੈਂਸ ਚੈੱਕ ਕੀਤੇ, 97% ਲੋਕਾਂ ਕੋਲ ਡਰਾਈਵਿੰਗ ਲਾਇਸੈਂਸ ਨਹੀਂ ਹੈਗੇ, ਮਿੰਨੀ ਬੱਸਾਂ ਵਾਲੇ ਕੋਲ, 3-ਵੀਲਰ ਵਾਲਿਆਂ ਕੋਲ ਅਤੇ ਮੋਟਰਸਾਈਕਲ ਚਲਾਉਣ ਵਾਲਿਆਂ ਕੋਲ। ਓਕੇ ਓਕੇ ਪ੍ਰਗਟ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਜਿਹੜਾ ਐਕਸਪੀਰੀਅੰਸ ਆ, ਤਜਰਬਾ ਵਾ, ਉਹ ਵੀ ਦੱਸਿਆ। ਇੱਕ ਹੋਰ ਇਸ ਵੇਲੇ ਸੱਜਣ ਸਾਡੇ ਨਾਲ ਨੇ, ਦੇਖਦੇ ਹਾਂ ਉਹਨਾਂ ਦਾ ਕੀ ਨਜ਼ਰੀਆ। ਹੈਲੋ, ਹੈਲੋ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ ਹਾਂਜੀ, ਤੁਹਾਡੀ ਆਵਾਜ਼ ਆ ਰਹੀ ਜੀ, ਦੱਸੋ ਕੀ ਕਹਿਣਾ ਚਾਹੁੰਦੇ ਜੀ, ਕੌਣ ਬੋਲ ਰਹੇ ਜੀ? ਮੈਂ ਚੈਨ ਸਿੰਘ ਖੇੜਾ ਜੁਗਾ ਸਿਰੀ ਤੋਂ ਬੋਲਦਾ। ਹਾਂਜੀ ਹਾਂਜੀ ਭਾਈ ਜਾਨ, ਦੱਸੋ ਕੀ ਕਹਿਣਾ ਚਾਹੁੰਦੇ ਜੀ? ਮੈਂ ਇਹ ਕਹਿਣਾ ਚਾਹੁੰਦਾ ਐਕਸੀਡੈਂਟ ਬਾਰੇ ਜੀ, ਦੱਸਿਆ ਜਾਵੇ ਕਸੂਰ ਆ ਜਿਹੜੀ ਹੁਣ ਇੱਧਰ ਮੰਗੇ ਹਾਈਵੇ ਪ੍ਰੋਜੈਕਟ ਬਣਾਇਆ ਵਾ, ਉਹ ਬੈਠੇ ਚਾਹ ਪੀਂਦੇ ਆ, ਕੋਈ ਕੰਮ ਨਹੀਂ ਕਰਦੇ। ਜਿਸ ਵੇਲੇ ਐਕਸੀਡੈਂਟ ਹੁੰਦਾ ਫਿਰ ਦੌੜਦੇ ਆ, ਕੋਈ ਤੇਜ਼ ਜਾਂਦਾ ਉਹਨੂੰ ਫੜਦੇ ਨਹੀਂ। ਇੱਥੇ ਜੇ ਹਾਈਵੇ ਪੈਟਰੋਲ ਕੋਲ ਦੀ ਲੰਘ ਜਾਏ, ਬੰਦੇ ਦੇ ਲੂੰ ਖੜ ਜਾਂਦੇ ਆ ਤੇ ਹਾਈਵੇ ਪੈਟਰੋਲ ਗਿਆ। ਬਸ ਉੱਥੇ ਲਾਅਨ ਆਰਡਰ ਬਹੁਤ ਮਾੜਾ ਐਕਸੀਡੈਂਟ, ਜੇ ਲਾਅਨ ਆਰਡਰ ਚੰਗਾ ਹੋਵੇ ਤਾਂ ਹੀ ਐਕਸੀਡੈਂਟ ਹੁੰਦਾ, ਬਚ ਸਕਦੇ ਉੱਦਾਂ ਨਹੀਂ ਬਚ ਸਕਦੇ ਜੀ ਜੀ। ਤੇ ਇਸ ਕਰਕੇ ਹੁਣ ਮੈਂ 2-2 ਸਾਲ ਦਾ ਜਾਂਦਾ ਆਪ ਡਰਾਈਵ ਕਰਦਾ, ਕਦੇ ਕੋਈ ਟ੍ਰਬਲ ਨਹੀਂ ਪਈ, ਆਪਣੀ ਗੱਡੀ ਕੰਟਰੋਲ 'ਚ ਰੱਖੋ ਜੀ ਜੀ। ਮਿਹਰਬਾਨੀ ਜੀ। ਇੱਕ ਹੋਰ ਸਰ ਦਰਸ਼ਕ ਸਾਡੇ ਨਾਲ ਨੇ, ਦੇਖਦੇ ਹਾਂ ਉਹਨਾਂ ਦਾ ਕੀ ਨਜ਼ਰੀਆ ਵਾ। ਹੈਲੋ, ਹੈਲੋ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਹਾਂਜੀ ਭਾਈ, ਮੈਂ ਕਹਾਂ ਜਿਹੜਾ ਕੌਣ ਬੋਲ ਰਹੇ ਜੀ, ਕੌਣ ਬੋਲ ਰਹੇ?
ਮੈਨੂੰ ਪਾਲ ਹੈ ਜੀ। ਹਾਂਜੀ ਹਾਂਜੀ ਪਾਲ ਜੀ ਦੱਸੋ ਕੀ ਕਹਿਣਾ ਚਾਹੁੰਦੇ ਜੀ। ਹਾਂਜੀ ਭਾਅ ਜੀ ਜਿਹੜਾ ਵੈਸਟਰਨ ਸਿਸਟਮ ਆ ਉਹ ਰੈਡੀ ਹੈਗਾ ਇਸ ਜਿਹੜੇ ਇਸ ਸਟਰਕਚਰ ਦੇ ਵਾਸਤੇ ਰਾਈਟ। ਹਾਂਜੀ ਜੀ ਜਿਹੜਾ ਵੀ ਇਹ ਸਟਰਕਚਰ ਪੈਦਾ ਕਰਦੇ 10-20 ਸਾਲ ਪਹਿਲਾਂ ਰੈਡੀ ਕਰ ਲੈਂਦੇ ਆਪਣਾ ਵੀ ਆਪਣਾ ਆਹ ਚੀਜ਼ ਅਸੀਂ। ਪਰ ਜਿਹੜਾ ਜੋ ਹੋਰ ਦੇਸ਼ਾਂ ਦੇ ਉੱਤੇ ਆਪਦਾ ਇਹ ਸੈੱਲ ਕਰਦੇ ਹੈਗੇ ਚਾਹੇ ਸੋਸ਼ਲ ਇਹਨਾਂ ਦਾ ਏਜੰਡਾ ਹੈਗਾ ਚਾਹੇ ਇਕਨੋਮਿਕ ਏਜੰਡਾ ਹੈਗਾ ਉਹ ਰੈਡੀ ਨਹੀਂ ਹੈ ਇਹ ਦੇਸ਼ ਉਸ ਵਾਸਤੇ ਵੀ ਉਹ ਆਪਾਂ ਨੂੰ ਫਿਰ ਇਹਨਾਂ ਨੂੰ ਕੋਈ ਕੇਅਰ ਨਹੀਂ ਹੁੰਦੀ ਉਹ ਕਹਿੰਦੇ ਆਹ ਬਾਏ ਕਰੋ ਸਾਥੋਂ ਫਿਰ ਤੁਸੀਂ ਆਪਦਾ ਜਿਹੜਾ ਕੁਛ ਨਿਬੇੜਿਓ ਉਹਦਾ ਆਪਦਾ ਹੌਲੀ ਹੌਲੀ ਕਰੀ ਜਾਓ। ਇਹ ਕਹਿਣਾ ਚਾਹੁੰਦੇ ਮਿਹਰਬਾਨੀ ਪਾਲ ਸਾਹਿਬ ਮੈਂ ਪਹਿਲਾਂ ਸਾਰਿਆਂ ਦੇ ਵਿਚਾਰ ਸੁਣਨੇ ਚਾਹੁੰਦਾ ਫਿਰ ਮੈਂ ਆਪਣੀ ਟਿੱਪਣੀ ਦਊਂਗਾ। ਹੈਲੋ ਇੱਕ ਹੋਰ ਸੱਜਣ ਸਾਡੇ ਨਾਲ ਨੇ। ਹੈਲੋ ਸੰਧੂ ਸਾਹਿਬ ਸਤਿ ਸ਼੍ਰੀ ਅਕਾਲ ਘੁੰਮਣ ਬੋਲਦਾ ਅਮਰਜੀਤ ਦੇ ਤੋਂ। ਹਾਂਜੀ ਹਾਂਜੀ ਘੁੰਮਣ ਜੀ ਦੱਸੋ ਕੀ ਕਹਿਣਾ ਚਾਹੁੰਦੇ ਜੀ। ਮੈਂ ਬਲ ਸਾਹਿਬ ਦੇ ਗੱਲ ਨਾਲ ਐਗਰੀ ਹਾਂ। ਮੇਰੇ ਕੋਲ ਨਾ ਇੱਕ 2 ਸਾਲ ਪਹਿਲਾਂ SSP ਸਾਹਿਬ ਇੱਥੇ ਆਏ ਸੀ। ਅੱਛਾ ਜੀ ਬਟਾਲੇ ਤੋਂ ਸਾਡਾ ਅਤੇ ਬਟਾਲੇ ਜਾ ਕੇ ਉਹਨਾਂ ਪੁੱਛਿਆ ਵੀ ਉੱਥੇ ਕੀ ਚੱਕਰ ਆ ਵੀ ਕਿਉਂ ਨਹੀਂ। ਕਹਿੰਦਾ ਉੱਥੇ ਪੁਲਿਸ ਆਪੀ ਲੋਕੀ ਆ ਹਰ ਚੀਜ਼ ਦਾ ਫੋਲੋ ਕਰਦੇ ਸਟਾਫ ਸਾਈਨ ਰੈੱਡ ਲਾਈਟ ਇੱਥੇ ਕੋਈ ਚੱਕਰ ਨਹੀਂ ਗਾ। ਦੂਸਰੇ ਨੰਬਰ 'ਤੇ ਤੁਸੀਂ ਇੱਥੋਂ ਨਾ ਕੰਪੇਅਰ ਕੀਤਾ ਭਾਈ ਬਲ ਸਾਹਿਬ ਜਿਹੜਾ ਕਹਿੰਦਾ ਡਰੱਗ ਜਾਂ ਨਸ਼ਾ ਜੋ ਵੀ ਕਰਦੇ ਆ ਇੱਥੇ ਕਿਸੇ ਬੰਦੇ ਜਿਹੜੀ ਡਰੱਗ ਡਰਾਈਵਰ ਦੀ ਟਿਕਟ ਮਿਲ ਜਾਂਦੀ ਡਰੱਗ ਡਰਾਈਵਿੰਗ 'ਚ ਉਹਦੀ ਜੋ ਹਾਲਾਤ ਹੁੰਦੀ ਹੈ ਉਹ ਮਾਰੇ ਸੱਚੇ ਪਾਤਸ਼ਾਹ ਜਾਣਦਾ। ਉਹਨੂੰ ਕਲਾਸਾਂ ਉਹਦੇ ਜਿਹੜੇ ਟਾਈਮ ਜਿਹੜੀ ਉਹਦੇ 'ਤੇ ਉਹ ਤਾਂ ਉਹ ਰੱਬ ਹੀ ਜਾਣਦਾ ਜੋ ਉਹਦੇ ਨਾਲ ਜੇਲ੍ਹ ਉਹਨੂੰ ਉਹ ਕਿੱਦਾਂ ਗੱਲ ਦੂਜੀ ਗਲਤੀ ਕਰੂਗਾ। ਸੋ ਸਖਤੀ ਕਰਨ ਦੀ ਲੋੜ ਆ ਤੁਹਾਡਾ ਮਤਲਬ ਆ ਘੁੰਮਣ ਸਾਹਿਬ ਇਹੋ ਵਿਚਾਰ ਤੁਹਾਡਾ। ਹਾਂਜੀ ਥੈਂਕ ਯੂ ਥੈਂਕ ਯੂ। ਇੱਕ ਹੋਰ ਦਰਸ਼ਕ ਸਾਡੇ ਨਾਲ ਨੇ ਦੇਖਦੇ ਹਾਂ ਉਹਨਾਂ ਦਾ ਕੀ ਨਜ਼ਰੀਆ ਵਾ। ਹੈਲੋ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ ਮੈਂ ਸੁਬਿਦਾਰ ਹਰਮੇਲ ਸਿੰਘ ਜੁੱਬਾ ਸਿਟੀ ਤੋਂ। ਹਾਂਜੀ ਸੁਬਿਦਾਰ ਜੀ ਅੱਜ ਤੋਂ ਪਹਿਲਾਂ ਵੀ ਜਦੋਂ ਤੁਸੀਂ ਇਹ ਵਿਸ਼ਾ ਲਿਆਂਦਾ ਸੀ ਨਾ ਉਦੋਂ ਵੀ ਮੈਂ ਇੱਕ ਲੰਬੀ ਚੌੜੀ ਲਿਸਟ ਤੁਹਾਨੂੰ ਦਿੱਤੀ ਸੀਗੀ ਕਿ ਆਹ ਵਜ੍ਹਾ ਹੈ ਜਿਹੜੇ ਯਾਦ ਆ ਤੇ ਫਿਰ ਵੀ ਜਾਣੀ ਮੇਰੇ ਮੁਤਾਬਕ ਤਾਂ ਇੱਕ ਤਾਂ ਸੜਕਾਂ ਦੀ ਮਾੜੀ ਹਾਲਤ ਸਰਕਾਰ ਦੀ ਬਦ ਇੰਤਜ਼ਾਮੀ ਪੁਲਿਸ ਦੀ ਅਣਗਹਿਲੀ ਤੇ ਲੋਕਾਂ ਦੇ ਰੂਲ ਫਾਲੋ ਨਾ ਕਰਨਾ ਇਹ 3-4 ਮੁੱਖ ਵਿਸ਼ੇ ਆ। ਤੇ ਜਿਹੜਾ ਆਪਾਂ ਕਹਿੰਦੇ ਟ੍ਰੈਫਿਕ ਜ਼ਿਆਦਾ ਆ ਤੇ ਗੱਡੀਆਂ ਜ਼ਿਆਦਾ ਆ ਇੱਥੇ ਨੂੰ ਜ਼ਿਆਦਾ ਗੱਡੀਆਂ ਨਹੀਂ ਹੈਗੀਆਂ। ਬਾਕੀ ਜਿਹੜਾ ਬੰਦਾ ਇੱਥੇ ਟਿਕਟ ਲੈ ਲੈਂਦਾ ਉਹ ਕਮ ਸੇ ਕਮ $10,000 ਦੇ ਵਿੱਚ ਪੈਂਦਾ ਤੇ ਨਾਲੇ ਉਹ ਸਿਟੀਜ਼ਨ ਨਹੀਂ ਬਣ ਸਕਦਾ ਜਿੰਨਾ ਚਿਰ ਉਹ ਆਪਣਾ ਰੈਕਡ ਕਲੀਅਰ ਨਹੀਂ ਕਰਦਾ। ਮਿਹਰਬਾਨੀ ਜੀ। ਬਿਲਕੁਲ ਸੁਬੇਦਾਰ ਜੀ ਮੇਰੇ ਖਿਆਲ ਕਈ ਸਟੈਪ ਲੈਣ ਦੀ ਲੋੜ ਆ ਪਰ ਜਿਹੜੀ ਮੁੱਖ ਜ਼ਿੰਮੇਵਾਰੀ ਆ ਉਹ ਮੇਰੇ ਖਿਆਲ ਸਰਕਾਰਾਂ ਦੀ ਬਣ ਜਾਂਦੀ ਆ। ਪਹਿਲਾਂ ਤਾਂ ਸਾਨੂੰ ਆਪਣੇ ਜਿਹੜੇ ਰੂਲਸ ਅਤੇ ਰੈਗੂਲੇਸ਼ਨ ਸਹੀ ਲਿਆਉਣੀਆਂ ਪੈਣੀਆਂ ਵਾ ਫਿਰ ਉਹਨਾਂ ਦੀ ਇਨਫੋਰਸਮੈਂਟ ਕਰਨੀ ਪੈਣੀ ਆ। ਔਰ ਇਹਦੇ 'ਚ ਮੇਰੇ ਖਿਆਲ 2-3 ਸਾਲ ਬਹੁਤ ਸਖਤੀ ਕਰੀਏ ਇੱਕ ਵਾਰੀ ਲੋਕਾਂ ਨੂੰ ਆਦਤ ਪੈ ਜੇ ਵੀ ਰੂਲਸ ਰੈਗੂਲੇਸ਼ਨ ਫੋਲੋ ਕਰਨੀਆਂ ਅਤੇ ਫਿਰ ਹੌਲੀ ਹੌਲੀ ਜਿਵੇਂ ਬਾਹਰਲੇ ਮੁਲਕਾਂ 'ਚ ਹੈ ਉੱਥੇ ਕੋਈ ਮਤਲਬ ਕਾਨੂੰਨ ਦੀ ਉਲੰਘਣਾ ਕਰਨ ਦੀ ਜ਼ਰੂਰਤ ਹੀ ਨਹੀਂ ਕਰਦਾ ਉਹਨੂੰ ਪਤਾ ਵਾ ਵੀ ਉਸੇ ਵੇਲੇ ਉਹਨੇ ਫੜਿਆ ਜਾਣਾ ਵਾ ਔਰ ਉਹਦਾ ਹੋ ਸਕਦਾ ਉਹਦਾ ਲਾਈਸੈਂਸ ਵੀ ਕੈਂਸਲ ਹੋ ਜੇ। ਔਰ ਜਿਵੇਂ ਤੁਸੀਂ ਇਹ ਬੜੀ ਵਧੀਆ ਗੱਲ ਕੀਤੀ ਵੀ ਜੇ ਆਪਣਾ ਰੈਕਰਡ ਕਲੀਅਰ ਨਹੀਂ ਕਰਦਾ ਤਾਂ ਉਹ ਸਿਟੀਜ਼ਨ ਹੀ ਨਹੀਂ ਬਣ ਸਕਦਾ। ਔਰ ਬਹੁਤ ਸਾਰੇ ਜਿਹੜੇ ਇਹਦਾ ਮਤਲਬ ਹੈ ਜਿਹੜੇ ਇਮੀਗ੍ਰੈਂਟਸ ਹੈ ਜਿਹੜੇ ਬਾਹਰੋਂ ਆਉਂਦੇ ਆ ਬਾਹਰਲੇ ਮੁਲਕਾਂ ਤੋਂ ਆਉਂਦੇ ਆ ਉਹ ਕਿਉਂਕਿ ਉੱਥੇ ਸਿਟੀਜ਼ਨ ਬਣਨਾ ਚਾਹੁੰਦੇ ਆ ਸੋ ਉਹ ਜ਼ਿਆਦਾ ਕੇਅਰਫੁਲ ਹੋ ਜਾਂਦੇ ਆ। ਇੱਥੇ ਉਹ ਹੀ ਬੰਦੇ ਜਿਹੜੇ ਆ ਉਹ ਗਲਤੀ 'ਤੇ ਗਲਤੀ ਕਰਦੇ ਆ ਔਰ ਉੱਥੇ ਕੋਈ ਬਾਹਰ ਗਲਤੀ ਕਰਨ ਤੋਂ ਗੁਰੇਜ਼ ਕਰਦੇ ਆ ਉਹਨਾਂ ਨੂੰ ਲੱਗਦਾ ਵੀ ਜੇ ਗਲਤੀ ਕਰ ਲਈ ਤਾਂ ਮਾਰੇ ਗਏ ਫੜੇ ਜਾਣਾ ਆਪਾਂ। ਬਿਲਕੁਲ ਠੀਕ ਆ ਮੇਰੇ ਖਿਆਲ ਇੱਥੇ ਪਹਿਲਾਂ ਰੂਲਸ ਰੈਗੂਲੇਸ਼ਨ ਬਣਾਈਆਂ ਅਤੇ ਫਿਰ ਇਨਫੋਰਸਮੈਂਟ ਕਰੀਏ। ਔਰ ਇਹਦੇ ਵਾਸਤੇ ਮੇਰੇ ਖਿਆਲ ਸਰਕਾਰਾਂ ਨੂੰ ਬਹੁਤ ਜ਼ਿਆਦਾ ਚੁਕੰਨੇ ਹੋਣਾ ਪੈਣਾ ਵਾ। ਮੇਰੇ ਖਿਆਲ ਸਰਕਾਰਾਂ ਨੇ ਇਸ ਵੇਲੇ ਤਾਂ ਗੱਲ ਛੱਡੀ ਆ ਵੀ ਜੋ ਹੁੰਦਾ ਹੋਣ ਦਿਓ ਲੋਕ ਆਪਣੀ ਜਾਨ ਦੇ ਆਪਣੇ ਆਪ ਰਿਸ਼ਤੇ ਉਹ ਹੁੰਦਾ ਨਾ ਜਿਹੜੇ ਪੁਰਾਣੇ ਜ਼ਮਾਨੇ ਦੇ ਵਿੱਚ ਜਦੋਂ ਬੱਸ ਚੜੀਦਾ ਸੀਗਾ ਤਾਂ ਉੱਥੇ ਲਿਖਿਆ ਹੁੰਦਾ ਸੀਗਾ ਵੀ ਸਵਾਰੀ ਜਿਹੜੀ ਆਪਣੇ ਸਮਾਨ ਦੀ ਆਪ ਹੀ ਜ਼ਿੰਮੇਵਾਰ ਆ। ਇੱਥੇ ਮੇਰੇ ਖਿਆਲ ਸਰਕਾਰਾਂ ਨੇ ਲੋਕਾਂ ਦੇ ਛੱਡਿਆ ਵਾ ਵੀ ਤੁਸੀਂ ਆਪਣੇ ਜਾਨ ਦੀ ਆਪ ਹੀ ਜ਼ਿੰਮੇਵਾਰ ਜੇ ਅਸੀਂ ਨਹੀਂ ਕੁਝ ਕਰ ਸਕਦੇ। ਮੈਨੂੰ ਇੰਝ ਲੱਗ ਰਿਹਾ। ਸੁਬਿਦਾਰ ਜੀ ਧੰਨਵਾਦ। ਇੱਕ ਹੋਰ ਸੱਜਣ ਸਾਡੇ ਨਾਲ ਨੇ ਦੇਖਦੇ ਹਾਂ ਉਹ ਕੀ ਆਪਣਾ ਵਿਚਾਰ ਸਾਂਝਾ ਕਰਨਾ ਚਾਹੁੰਦੇ ਆ। ਹੈਲੋ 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 ਹਾਂਜੀ ਹਾਂਜੀ ਕੌਣ ਬੋਲ ਰਿਹਾ ਜੀ ਭਾਈ ਸਾਹਿਬ? ਹਾਂਜੀ ਮੈਂ ਰਜਿੰਦਰ ਸਿੰਘ ਬੋਲ ਰਿਹਾ ਜੀ ਵਰਜੀਨੀਆ ਤੋਂ ਸੰਧੂ ਸਾਹਿਬ। ਹਾਂਜੀ ਹਾਂਜੀ ਦੱਸੋ ਇਸ ਅਸੀਂ ਐਕਸੀਡੈਂਟ ਡਿਸਕਸ ਕਰ ਰਹੇ ਹਾਂ ਵੀ ਸਾਡੇ ਇੱਥੇ ਐਕਸੀਡੈਂਟ ਕਿਉਂ ਹੁੰਦੇ ਆ ਤੁਹਾਡਾ ਇਹਦੇ ਬਾਰੇ ਕੀ ਵਿਚਾਰ ਹੈ? ਤੁਹਾਨੂੰ ਪਤਾ ਹੀ ਆ ਵੀ ਕੱਲ੍ਹ ਇੱਥੇ ਇੱਕ ਇੰਟਰਨੈਸ਼ਨਲ ਹਾਕੀ ਖਿਡਾਰੀ ਜਿਹੜੀ ਸੀ ਇੰਡੀਆ ਦੀ ਸਾਬਕਾ ਕੈਪਟਨ ਸੀ ਉਹਦੀ ਜਾਨ ਉਹਦੇ ਬੇਟੇ ਦੀ ਜਾਨ ਚਲੀ ਗਈ ਔਰ ਇਸ ਤੋਂ ਪਹਿਲਾਂ 7 ਲੋਕ 2 ਹਾਦਸਿਆਂ ਦੇ ਵਿੱਚ ਇੱਕ ਦਿਨ ਪਹਿਲਾਂ ਉਸ ਤੋਂ ਬਾਅਦ ਮਾਰੇ ਗਏ। ਮਤਲਬ ਇਹ ਲਗਾਤਾਰ 5, 7, 10, 15 ਐਕਸੀਡੈਂਟ ਜਿਹੜੇ ਆ ਰੋਜ਼ ਦੇ ਹੋ ਰਹੇ ਆ ਔਰ ਔਸਤਨ ਕਰੀਬ 12-13 ਲੋਕਾਂ ਦੀ ਰੋਜ਼ ਦੀ ਪੰਜਾਬ ਦੇ ਵਿੱਚ ਸਿਰਫ ਪੰਜਾਬ ਦੇ ਵਿੱਚ ਜਾਨ ਜਾ ਰਹੀ ਆ। ਹਾਂਜੀ ਕੀ ਕਹਿਣਾ ਚਾਹੁੰਦੇ ਤੁਸੀਂ ਨਰਿੰਦਰ ਜੀ? ਸੰਧੂ ਸਾਹਿਬ
ਮੇਨ ਤਾਂ ਗੱਲ ਇਹ ਹੈਗੀ ਆ ਵੀ ਕੋਈ ਲਾਅ ਐਂਡ ਆਰਡਰ ਨਹੀਂ ਗਾ, ਨਾ ਕੋਈ ਲਾਅ ਐਂਡ ਆਰਡਰ ਨੂੰ ਫੋਲੋ ਕਰਦਾ ਵਾ, ਜਿੱਥੇ ਸਰਕਾਰਾਂ ਵੀ ਕਰਪਟ ਅਤੇ ਜਿਹੜੇ ਪੁਲਿਸ ਵਾਲੇ ਆ ਉਹ ਵੀ ਕਰਪਟ ਆ। ਮੇਰੇ ਖਿਆਲ ਇਹ ਤਾਂ ਨਹੀਂ ਲੱਗਦਾ ਵੀ ਇੱਥੇ ਕਰਪਸ਼ਨ ਨਾਲੋਂ ਜ਼ਿਆਦਾ, ਮੇਰੇ ਖਿਆਲ ਜਿਹੜੀ ਹੁੰਦੀ ਹੈ ਨਾ ਵਿਲ ਟੂ ਇਨਫੋਰਸ ਲਾਅ, ਉਹ ਘੱਟ ਆ। ਮਤਲਬ ਇਹਦੇ 'ਚ ਇੰਨੀ ਕਰਪਸ਼ਨ ਨਹੀਂ ਗੀ, ਮੇਰੇ ਖਿਆਲ ਸਿਸਟਮ ਹੀ ਨਹੀਂ ਬਣੇ, ਕਰਪਸ਼ਨ ਦੇ ਬਾਅਦ ਦੀ ਗੱਲ ਆਉਂਦੀ ਆ। ਔਰ ਸਿਸਟਮ ਨਹੀਂ ਹੋਣਾ ਇੱਥੋਂ ਨਾ ਕੰਪੇਅਰ ਕਰੀਏ ਤਾਂ ਇੱਥੇ ਵੇਖੋ ਲਾਅ ਇਕੁਅਲ ਆ ਹਰ ਇੱਕ ਵਾਸਤੇ, ਬੇਸ਼ੱਕ ਕੋਈ ਸੈਨੇਟਰ ਆ ਜਾਂ ਪ੍ਰੈਜੀਡੈਂਟ ਆ ਜਾਂ ਕੋਈ ਵੀ ਆ, ਜੇ ਉਹ ਵੀ ਗਲਤੀ ਕਰਦੇ ਸੈਨੇਟਰ ਜਾਂ ਇੱਥੇ ਤੁਹਾਨੂੰ ਪਤਾ ਹੋਣਾ ਚਾਹੀਦਾ ਕਾਂਗਰਸਮੈਨ ਸੀ, ਕੈਨੇਡੀ ਦਾ ਰਿਸ਼ਤੇਦਾਰ ਸੀਗਾ, ਉਹਨੇ ਡੀ ਸੀ ਸ਼ਰਾਬ ਪੀਤੀ ਸੀਗੀ, ਡੀ ਸੀ ਵਿੱਚ ਗੱਡੀ ਚਲਾ ਰਿਹਾ ਸੀ ਉਹ, ਅਤੇ ਉਹਦਾ ਕੈਰੀਅਰ ਖਤਮ ਹੋ ਗਿਆ। ਹਾਂਜੀ, ਉਹ ਬਾਅਦ 'ਚ ਉਹਨੂੰ ਸੀਟ ਛੱਡਣੀ ਪਈ। ਇਹ ਆ ਲਾਅ ਇੱਥੇ ਤੇ ਆਪਣੇ ਵੇਖੋ, ਜੇ ਕਿਸੇ ਨੂੰ ਪੁਲਿਸ ਫਿਰ ਦੇ ਦਿੱਤੀ ਤਾਂ ਉਹਨੇ ਉਸੇ ਐਮ ਐਲ ਏ ਕੋਲ ਜਾਣਾ, ਜਿੱਥੋਂ ਤੱਕ ਉਹਦੀ ਪਹੁੰਚ ਮਿਨਿਸਟਰ ਤੱਕ ਚੱਲ ਜੂ। ਉਹ ਇਹ ਇਹੋ ਚੀਜ਼ਾਂ ਹੈਗੀਆਂ ਨੇ ਜਿਹੜਾ ਮੈਂ ਸੁਣਿਆ ਵਾ ਵੀ ਉੱਥੇ ਇਹੋ ਜਿਹੇ ਵਾਕਿਆ ਵੀ ਹੋਏ ਆ ਵੀ ਜਿਹੜਾ ਉੱਥੋਂ ਦਾ ਰਾਸ਼ਟਰਪਤੀ ਆ, ਹੁਣ ਵੇਲੇ ਤਾਂ ਨਹੀਂ ਪਹਿਲਾਂ ਦੇ ਰਾਸ਼ਟਰਪਤੀ ਜਿਹੜੇ ਆ, ਹੁਣ ਵੇਲੇ ਤਾਂ ਮੈਨੂੰ ਇਹਦੇ ਬਾਰੇ ਪਤਾ ਨਹੀਂ ਗਾ, ਉਹਨਾਂ ਦੇ ਬੱਚੇ ਵੀ ਕਈ ਵਾਰਾਂ ਸ਼ਰਾਬ ਪੀ ਕੇ ਜਾਂ ਗਲਤ ਗੱਡੀ ਚਲਾਉਂਦੇ, ਉਹਨਾਂ ਦਾ ਵੀ ਚਲਾਨ ਹੋਇਆ। ਠੀਕ ਹੈ ਗੱਲ, ਇਹ ਬਿਲਕੁਲ ਠੀਕ ਹੈ ਜੀ। ਵਾਇਸਰਾਏ ਹੋਰ ਸੀਗਾ, ਹਾਂਜੀ, ਉਹਦੇ ਬੱਚੇ ਨੂੰ ਹੋਇਆ, ਇੱਕ ਸੈਨੇਟਰ ਸੀਗਾ ਸਾਡੇ ਇੱਥੇ ਬੜਾ ਸੀਨੀਅਰ ਸੈਨੇਟਰ ਸੀਗਾ ਇੱਥੋਂ ਟੈਨਸੀ ਤੋਂ, ਉਹਦੇ ਬੱਚੇ ਦਾ ਵੀ ਇਸ ਤਰ੍ਹਾਂ ਹੋਇਆ, ਉਹਨੂੰ ਚਲਾਨ ਮਤਲਬ ਟਿਕਟ ਮਿਲੀ। ਸਾਡੇ ਤਾਂ ਕੋਈ ਵੇਖੋ ਲਾਅ ਹੀ ਹੈ ਨਹੀਂ ਗਾ। ਹਾਂਜੀ, ਜੇ ਕੋਈ ਤਰ੍ਹਾਂ ਕਿਸੇ ਪੁਲਿਸ ਵਾਲੇ ਵਿਚਾਰੇ ਰੋਕ ਲਿਆ ਤਾਂ ਉਹਨੂੰ ਉੱਠ ਕੇ ਜਾਂ ਚਪੇੜਾ ਮਾਰ ਦੇਣਗੇ, ਤਾਂ ਉਹ ਕਹਿ ਦੇਣਗੇ ਤੂੰ ਜਾਣਦਾ ਨਹੀਂ ਮੈਂ ਕੌਣ ਆ। ਸੋ ਜਿੱਥੇ ਇਹੋ ਜਿਹਾ ਸਿਸਟਮ ਹੈ ਉੱਥੇ ਤੁਸੀਂ ਇਹ ਉਮੀਦ ਕਰ ਸਕਦੇ ਹੋ ਜੋ ਕੁਛ ਹੋ ਰਿਹਾ ਇੱਥੇ। ਜੀ ਜੀ ਜੀ, ਮਿਹਰਬਾਨੀ, ਬਹੁਤ ਬਹੁਤ ਮਿਹਰਬਾਨੀ, ਆਪਣੇ ਵਿਚਾਰ ਤੁਸੀਂ ਸਾਂਝੇ ਕੀਤੇ ਆ। ਸਾਡੇ ਨਾਲ ਹੋਰ ਵੀ ਕੁਝ ਸੱਜਣ ਜੁੜੇ ਆ, ਦੇਖਦੇ ਹਾਂ ਉਹ ਕੀ ਕਹਿਣਾ ਚਾਹੁੰਦੇ ਆ। ਹੈਲੋ, ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਸਤੂ ਸਾਹਿਬ, ਮੈਨੂੰ ਨੰਬਰ 1 ਪ੍ਰੋਬਲਮ ਲੱਗਦੀ ਆ ਜਿਹੜਾ ਦਰਖਤ ਆ ਸੜਕ ਤੇ। ਹਾਂਜੀ, ਜਿਹੜੇ ਦਰਖਤ ਆ ਨਾ ਸੜਕ ਦੇ ਉੱਤੇ, ਹਾਂ ਹਾਂ, ਉਹ ਨੰਬਰ 1 ਪ੍ਰੋਬਲਮ ਲੱਗਦੀ ਆ। ਹਾਂ ਬਿਲਕੁਲ ਠੀਕ ਹੈ ਜੀ, ਜਿਹੜੇ ਦਰਖਤ ਅਸੀਂ ਸੜਕਾਂ ਦੇ ਦੁਆਲੇ ਲਾਏ ਆ ਪੁਰਾਣੇ ਵੇਲੇ, ਇਹ ਬੜੇ ਜ਼ਰੂਰੀ ਸੀ ਕਿਉਂਕਿ ਉਦੋਂ ਲੋਕ ਬੈਲ ਗੱਡੀਆਂ 'ਤੇ, ਇਨਫੈਕਟ ਕਈ ਵਾਰ ਪੈਦਲ ਜਾਂਦੇ ਸੀਗੇ, ਸਾਈਕਲ 'ਤੇ ਫਿਰ ਜਾਣ ਲੱਗ ਪਏ, ਉਦੋਂ ਸੜਕਾਂ ਦੇ ਦੁਆਲੇ ਛਾਂ ਦੀ ਲੋੜ ਸੀਗੀ, ਇਹ ਦਰਖਤ ਉਦੋਂ ਲਾਏ ਸੀਗੇ। ਹੁਣ ਮੇਰੇ ਖਿਆਲ ਆ ਸੜਕਾਂ ਦੇ ਦੁਆਲੇ ਦਰਖਤ ਨਹੀਂ ਹੋਣੇ ਚਾਹੀਦੇ, ਘੱਟ ਤੋਂ ਘੱਟ ਵੀ 40-50 ਫੁੱਟ ਪਰਾਂ ਦਰਖਤ ਹੋਣੇ ਚਾਹੀਦੇ ਆ। ਜਿਵੇਂ ਬਾਹਰਲੇ ਮੁਲਕਾਂ ਦੇ ਵਿੱਚ ਆ, ਉੱਥੇ ਰੰਬਲਿੰਗ ਸਟ੍ਰਿਪਸ ਹੁੰਦੀਆਂ ਪਹਿਲਾਂ ਵੀ ਜੇ ਇੱਕ ਬੰਦਾ ਡਰਾਈਵਰ ਕੋਈ ਸੌਂ ਜਾਵੇ, ਤਾਂ ਉਹ ਤੋਂ ਬਾਅਦ ਫਿਰ ਸੈਂਡ ਪਿੱਟ ਹੁੰਦੀ ਆ, ਖੁੱਲ੍ਹਾ ਥਾਂ ਸੜਕਾਂ ਦੇ ਦੋਵੇਂ ਪਾਸੇ ਛੱਡਿਆ ਵਾ ਵੀ ਜੇ ਗੱਡੀ ਕਿਤੇ ਸੜਕ ਤੋਂ ਲੱਥ ਵੀ ਜਾਵੇ ਤਾਂ ਉਹ ਜਿਹੜੀ ਸੈਂਡ ਪਿੱਟ ਆ ਉਹਦੇ ਵਿੱਚ ਫਸ ਜਾਵੇ ਜਾਂ ਐਟਲੀਸਟ ਕਿਸੇ ਚੀਜ਼ ਦੇ ਵੱਜੇ ਨਾ। ਸਾਡੇ ਇੱਥੇ ਜੇ ਗੱਡੀ ਬਾਹਰ ਨਿਕਲਦੀ ਆ ਸੜਕ ਤੋਂ ਤਾਂ ਇੱਕਦਮ ਜਾ ਕੇ ਜਾਂ ਦਰਖਤ 'ਚ ਵੜਦੀ ਆ ਅਤੇ ਜਾਂ ਦੂਜੀ ਗੱਡੀ 'ਚ ਵੱਜਦੀ ਆ। ਗੱਡੀਆਂ ਵੀ ਕਈ ਵਾਰ ਸੜਕ ਦੇ ਨਾਲ ਹੀ ਲੋਕਾਂ ਨੇ ਲਾਈਆਂ ਹੁੰਦੀਆਂ ਗੱਡੀਆਂ, ਸੋ ਇਹੋ ਜਿਹੀਆਂ ਕਈ ਦਿੱਕਤਾਂ ਵਾਂ। ਮੇਰੇ ਖਿਆਲ ਕਿਸੇ ਨੇ ਇਹਨਾਂ ਗੱਲਾਂ ਵੱਲ ਧਿਆਨ ਹੀ ਨਹੀਂ ਦਿੱਤਾ। ਮੈਂ ਜਿਵੇਂ ਕਿਹਾ ਵੀ ਲੋਕਾਂ ਨੇ, ਸਰਕਾਰਾਂ ਨੇ ਤਾਂ ਕੀਤਾ ਵੀ ਤੁਸੀਂ ਆਪਣੀ ਜਾਨ ਦੀ ਆਪ ਹੀ ਜ਼ਿੰਮੇਵਾਰ ਜੇ। ਹੋਰ ਵੀ ਕੁਝ ਕਹਿਣਾ ਚਾਹੁੰਦੇ ਜੀ? ਇੱਕ ਇੱਕ ਕਾਰ ਦੇ ਵਿੱਚ 8-8 ਸਵਾਰੀਆਂ ਬੈਠੀਆਂ ਹੁੰਦੀਆਂ। ਹਾਂਜੀ, ਇੱਕ ਕਾਰ ਦੇ ਵਿੱਚ 8-8 ਸਵਾਰੀਆਂ ਹੁੰਦੀਆਂ ਬੈਠੀਆਂ। ਓਵਰਲੋਡਿੰਗ, ਓਵਰਲੋਡਿੰਗ ਵੀ ਬੜਾ ਵੱਡਾ ਇਸ਼ੂ ਆ, ਖਾਸ ਕਰਕੇ ਜਦੋਂ ਬੱਚੇ, ਖਾਸ ਕਰਕੇ ਬੱਚੇ ਜਿਹੜੇ ਸਕੂਲ ਬੱਸਾਂ 'ਚ ਜਾਂਦੇ ਆ ਜਾਂ ਸਕੂਟਰ ਰਿਕਸ਼ੇ ਜਾਂ ਰਿਕਸ਼ਿਆਂ 'ਚ ਜਾਂਦੇ ਆ, ਬਸ ਛੋਟੇ ਸ਼ਹਿਰਾਂ 'ਚ ਕਈ ਵਾਰ ਹਾਲੀ ਵੀ ਰਿਕਸ਼ਿਆਂ ਦੇ ਵਿੱਚ 8-8, 10-10 ਬੱਚੇ ਜਿਹੜੇ ਇੱਕੋ ਰਿਕਸ਼ੇ 'ਤੇ ਰਿਕਸ਼ੇ 'ਤੇ ਬਹਿ ਸਕਦੇ ਆ, 2 ਜਾਂ 3 ਸਵਾਰੀਆਂ, ਅਤੇ ਕਈ ਕਈ ਜਿਹੜੀਆਂ ਵਾ ਸਵਾਰੀਆਂ ਜਿਹੜੀਆਂ ਵਾ ਉਹ ਬੈਠੀਆਂ ਹੁੰਦੀਆਂ। ਇਸੇ ਤਰ੍ਹਾਂ ਹੀ ਬੱਸਾਂ ਦੇ ਵਿੱਚ ਵੀ ਕਈ ਵਾਰ ਬੜੀ ਓਵਰਲੋਡਿੰਗ ਹੁੰਦੀ ਆ, ਬੱਸਾਂ ਦੇ ਵਿੱਚ ਵੀ ਕਈ ਵਾਰ ਬੱਸਾਂ ਦੇ ਛੱਤ ਦੇ ਉੱਤੇ ਵੀ ਲੋਕ ਬੈਠੇ ਹੁੰਦੇ ਆ, ਸੋ ਇਹਦੇ ਕਰਕੇ ਵੀ ਕਈ ਐਕਸੀਡੈਂਟ ਜਿਹੜੇ ਆ ਹੋ ਜਾਂਦੇ ਆ। ਇੱਕ ਹੋਰ ਅਸੀਂ ਕਾਲ ਲੈ ਕੇ ਫਿਰ ਅਸੀਂ ਛੋਟੀ ਜਿਹੀ ਬ੍ਰੇਕ ਲਵਾਂਗੇ। ਹੈਲੋ, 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 ਹਾਂਜੀ ਹਾਂਜੀ, ਹੈਲੋ, ਹਾਂਜੀ ਸਰ, ਮੈਂ ਕਰਨਵੀਰ ਬੋਲਦਾ ਜੀ, ਤੇ ਕੈਲੀਫੋਰਨੀਆ ਤੋਂ ਜੀ। ਕੈਲੀਫੋਰਨੀਆ ਤੋਂ ਕੌਣ ਬੋਲ ਰਿਹਾ ਜੀ? ਭਾਜੀ ਕਰਨਵੀਰ ਸਿੰਘ ਬੋਲਦਾ ਜੀ। ਹਾਂਜੀ ਹਾਂਜੀ, ਸਵਾਗਤ ਹੈ ਜੀ ਸ਼ੋਅ ਦੇ ਵਿੱਚ। ਮੇਰੇ ਖਿਆਲ ਪਹਿਲੀ ਵਾਰੀ ਕਾਲ ਕਰ ਰਹੇ ਤੁਸੀਂ? ਹਾਂਜੀ ਹਾਂਜੀ ਸਰ ਜੀ, ਪਹਿਲੀ ਵਾਰੀ ਕਾਲ ਕਰ ਰਹੇ ਹਾਂ। ਆੜਾ ਤੁਸੀਂ ਅੱਜ ਦਾ ਵਿਸ਼ਾ ਲੈ ਕੇ ਆਏ ਜੀ, ਇਹ ਬਹੁਤ ਹੀ ਵਧੀਆ ਤੁਹਾਡਾ ਹੈ, ਤੇ ਜਿਹੜੀ ਤੁਸੀਂ ਸਰਕਾਰ ਦੀ ਗੱਲ ਕਰ ਰਹੇ ਹੋ, ਇੱਕ ਪੰਜਾਬ ਸਰਕਾਰ ਇਹੋ ਜੀ ਇੱਕ ਕਰਪਟ ਸਰਕਾਰ ਬਣ ਚੁੱਕੀ ਹੈ, ਜਿਹਨੇ ਕਿ ਕੋਈ ਨੂੰ ਆਪਣੀ ਜੇਬ ਤੋਂ ਸਵਾ ਉਹਨੂੰ ਕਿਸੇ ਦਾ ਹੋਰ ਕੁਛ ਦੱਸਦਾ,
ਕਿ ਜੇ ਕਿਤੇ ਸਪੀਡਿੰਗ ਇਹ ਨੀ, ਇੱਥੇ ਅਮੈਰੀਕਾ ਕੈਨੇਡਾ ਦੇ ਵਿੱਚ ਸਪੀਡਿੰਗ ਇੰਡੀਆ ਨਾਲੋਂ ਬਹੁਤ ਜ਼ਿਆਦਾ ਹੈ, ਸਿੰਗਲ ਰੂਟ ਦੀ ਵੀ ਨੇ, ਵਨ ਵੇ ਲੈਣਾ ਜਾਂਦੀਆਂ ਵੀ ਵਨ ਵੇ ਆਉਂਦੀਆਂ, ਜਿੱਥੇ ਤੁਹਾਡਾ ਕਿਤੇ ਟਰਨਿੰਗ ਪੁਆਇੰਟ ਆ ਰਿਹਾ ਹੈ ਉੱਥੇ ਤੁਸੀਂ ਸਾਈਨ ਬੋਰਡ ਲਾਓ ਕਿ ਅੱਗੇ ਤੁਹਾਡਾ ਟਰਨਿੰਗ ਪੁਆਇੰਟ ਆ ਰਿਹਾ ਹੈ ਕਿ ਚਲੋ ਤੁਸੀਂ ਸਪੀਡ ਇੰਨੇ ਦੀ ਹੋਣੀ ਹੋਣੀ ਚਾਹੀਦੀ ਹੈ। ਇਹਦੇ ਨਾਲ ਬਹੁਤ ਹੀ ਜ਼ਿਆਦੇ ਅੱਜ ਕੱਲ੍ਹ ਜਿਹੜੇ ਐਕਸੀਡੈਂਟ ਹੋ ਰਹੇ, ਇੱਕ ਤੇ ਨਸ਼ੇ ਦੇ ਕਰਕੇ ਹੋ ਰਹੇ ਆ ਜੀ, ਇੱਕ ਜਿਹੜੇ ਇਹਨਾਂ ਦੇ ਸਾਈਨ ਬੋਰਡ ਕੋਈ ਸੜਕਾਂ ਦੇ ਉੱਤੇ ਜਿਹੜੇ ਟਰਨਿੰਗ ਪੁਆਇੰਟ ਦੇ ਜ਼ਿਆਦੇ ਤਾਂ ਟਰਨਿੰਗ ਪੁਆਇੰਟ ਦੇ ਕਰਕੇ ਹੋ ਰਹੇ ਨੇ। ਤੇ ਜਾਂ ਜਦੇ ਹੁਣ ਦੇਖ ਲਓ ਕਿ ਸਾਡੇ ਇੱਥੇ ਅੰਮ੍ਰਿਤਸਰ ਸਿਟੀ ਦੇ ਵਿੱਚ ਇੰਨੇ ਇੱਕ ਇੰਨਾ ਬਿਜੀ ਸਿਟੀ ਹੋਣ ਦੇ ਕਰਕੇ ਵੀ ਕੋਈ ਵੀ ਉੱਥੇ ਇੱਕ ਵਿਚਾਰਾ ਪੁਲਸੀਆ ਖਲੋਤਾ ਹੁੰਦਾ ਜੀ, ਉਹ ਸਾਰੀ ਦਿਹਾੜੀ ਉਹ ਸੀਟੀਆਂ ਮਾਰ ਦਿੰਦਾ, ਉਹ ਕਿੰਨੇ ਕੁ ਰੁੱਕ ਲੋਕਾਂ ਨੂੰ ਰੁੱਕ ਜੀ, ਇੱਕ ਨੂੰ ਰੋਕ ਲੈਂਦਾ ਦੂਸਰੇ ਤੁਰ ਪੈਂਦੇ ਜੀ, ਦੂਸਰੇ ਨੂੰ ਰੋਕ ਲੈਂਦਾ ਦੂਸਰੇ ਪਾਸੇ ਵਾਲੇ ਤੁਰ ਪੈਂਦੇ ਆ ਜੀ, ਉਹ ਕਿਸੇ ਨੂੰ ਮਤਲਬ ਕੋਈ ਨੀ ਕਿਸੇ ਨੂੰ ਜੀ ਫਾਲੋ ਕਰਦਾ ਉੱਥੇ। ਬਿਲਕੁਲ ਬਿਲਕੁਲ ਠੀਕ ਹੈ ਕਰਨ ਜੀ, ਮੈਂ ਮੰਨਦਾ ਵਾਂ ਤੁਹਾਡੀ ਗੱਲ, ਸਾਈਨ ਬੋਰਡ ਬੜੇ ਆ ਖਾਸ ਕਰਕੇ ਟਰਨਿੰਗਸ ਦੇ ਉੱਤੇ ਬਹੁਤ ਲੋੜ ਆ। ਇੱਥੇ ਇੱਕ ਹੋਰ ਵੀ ਪ੍ਰੋਬਲਮ ਜਿਹੜੀ ਨਜ਼ਰ ਆਈ ਆ ਉਹ ਆ ਵੀ ਕਈ ਥਾਵਾਂ 'ਤੇ ਜਿੱਥੇ ਟ੍ਰੈਫਿਕ ਬਹੁਤ ਹੈ ਉੱਥੇ ਸੜਕਾਂ ਬਹੁਤ ਘੱਟ ਚੌੜੀਆਂ ਵਾ। ਫੋਰ ਐਗਜ਼ਾਮਪਲ ਆ ਜਿਹੜਾ ਰੋਪੜ ਨਵਾਂਸ਼ਹਿਰ ਅਤੇ ਫਗਵਾੜਾ ਵਾਲਾ ਜਿਹੜਾ ਏਰੀਆ ਵਾ, ਇਹਦੇ 'ਚ ਕਈ ਥਾਵਾਂ 'ਤੇ ਸੜਕ ਬਹੁਤ ਘੱਟ ਚੌੜੀ ਆ। ਇਨਫੈਕਟ ਇਸੇ ਸੜਕ ਦੇ ਉੱਤੇ ਜਿੱਥੇ ਆ ਕੱਲ੍ਹ ਹਾਦਸਾ ਹੋਇਆ ਜਿਹਦੇ 'ਚ ਅੰਤਰਰਾਸ਼ਟਰੀ ਹਾਕੀ ਖਿਡਾਰੀ ਜਿਹੜੀ ਆ ਸ਼ਸ਼ੀ ਬਾਲਾ ਮਾਰੀ ਗਈ ਆ, ਉਸੇ ਥਾਂ 'ਤੇ ਜੂਨ ਦੇ ਵਿੱਚ ਹਾਲੀ ਵੇਖੋ ਅੱਜ 23 ਤਰੀਕ ਹੋਈ ਆ, ਸਾਡੇ ਇੱਥੇ 23 ਤਰੀਕ ਆ। ਸੋ ਇਹਨਾਂ 22 ਦਿਨਾਂ ਦੇ ਵਿੱਚ ਹੀ ਇੱਥੇ ਘੱਟ ਤੋਂ ਘੱਟ ਵੀ 28-29 ਜਿਹੜੀਆਂ ਵਾ ਮੌਤਾਂ ਇੱਕੋ ਹੀ ਸਟ੍ਰੈਚ ਦੇ ਵਿੱਚ, ਇਹਨੂੰ ਮੈਂ ਇੱਕ ਤਰੀਕੇ ਦਾ ਕਿਲਰ ਸਟ੍ਰੈਚ ਕਹੂੰਗਾ, ਉੱਥੇ ਹੀ ਹੋ ਰਹੀਆਂ ਵਾ। ਉੱਥੇ ਸੜਕ ਬਹੁਤ ਘੱਟ ਚੌੜੀ ਆ, ਸੋ ਕਈ ਵਾਰ ਹੈੱਡ ਔਨ ਕੋਲੀਜਨ ਹੁੰਦਾ, ਇੱਧਰੋਂ ਗੱਡੀ ਜਾ ਰਹੀ ਆ ਅੱਗੋਂ ਗੱਡੀ ਆ ਰਹੀ ਆ। ਸੋ ਸਿੰਗਲ ਲੇਨਿੰਗ ਜਿਹੜੀ ਆ ਉਹ ਬਹੁਤ ਜ਼ਰੂਰੀ ਆ। ਔਰ ਕਈ ਥਾਵਾਂ 'ਤੇ ਇਹ ਵੀ ਦੇਖਿਆ ਕਿ ਜਿੱਥੇ ਲੇਨਸ ਬਣੀਆਂ ਵੀ ਆ ਲੋਕ ਲੇਨ ਡਰਾਈਵਿੰਗ ਵੀ ਨਹੀਂ ਕਰਦੇ, ਕਦੀ ਖੱਬੇ ਕਦੀ ਸੱਜੇ ਫਿਰ ਖੱਬੇ ਫਿਰ ਸੱਜੇ ਬਿਨਾਂ ਇੰਡੀਕੇਟਰ ਦਿੱਤਿਆਂ ਬਾਹਰ ਜਿਹੜੀ ਆ ਉੱਥੇ ਵੀ ਲੋਕ ਲੇਨ ਕ੍ਰੋਸ ਕਰਦੇ ਆ, ਪਰ ਪ੍ਰੋਪਰ ਸਿਸਟਮ ਦੇ ਨਾਲ, ਪਿੱਛੇ ਆਪਣੀ ਰੇਅਰ ਮਿਰਰ ਦੇ ਵਿੱਚ ਵੇਖ ਕੇ ਪਿੱਛੇ ਗੱਡੀ ਤਾਂ ਨਹੀਂ ਆ ਰਹੀ, ਫਿਰ ਇੰਡੀਕੇਟਰ ਦੇ ਕੇ ਫਿਰ ਲੇਨ ਚੇਂਜ ਕਰਦੇ ਆ। ਸਾਡੇ ਇੱਥੇ ਜ਼ਿਗਜ਼ੈਗ ਗੱਡੀਆਂ ਜਿਹੜੀਆਂ ਵਾ ਜਾਂਦੀਆਂ ਔਰ ਕਈ ਵਾਰਾਂ ਆਊਟ ਆਫ ਕੰਟਰੋਲ ਹੋ ਜਾਂਦੀਆਂ ਵਾ ਔਰ ਉਦੋਂ ਫਿਰ ਹਾਦਸੇ ਹੋ ਜਾਂਦੇ ਆ। ਹੁਣ ਸਮਾਂ ਹੋ ਗਿਆ ਇੱਕ ਬ੍ਰੇਕ ਦਾ, ਬ੍ਰੇਕ ਤੋਂ ਬਾਅਦ ਜਿਹੜੇ ਸਾਡੇ ਇੱਥੇ ਵੱਧ ਰਹੇ ਰੋਡ ਐਕਸੀਡੈਂਟਸ ਆ ਜਿਨ੍ਹਾਂ 'ਚ ਲੋਕਾਂ ਦੀਆਂ ਜਾਨਾਂ ਜਾ ਰਹੀਆਂ ਵਾ, ਉਹਦੇ ਬਾਰੇ ਆਪਾਂ ਵਿਚਾਰ ਕਰਾਂਗੇ। ਪਰ ਬ੍ਰੇਕ ਤੋਂ ਬਾਅਦ ਵੈਲਕਮ ਬੈਕ, ਤੁਹਾਡਾ ਹੈਲੋ ਗਲੋਬਲ ਪੰਜਾਬ ਸ਼ੋਅ ਦੇ ਵਿੱਚ ਸਵਾਗਤ ਹੈ। ਅਸੀਂ ਗੱਲ ਕਰ ਰਹੇ ਹਾਂ ਪੰਜਾਬ ਦੇ ਵਿੱਚ ਵੱਧ ਰਹੇ ਸੜਕ ਹਾਦਸਿਆਂ ਬਾਰੇ। ਇਨਫੈਕਟ ਲੁਧਿਆਣਾ ਪੁਲਿਸ ਨੇ ਇੱਕ ਬੜਾ ਚੰਗਾ ਨਵਾਂ ਕਦਮ ਚੁੱਕਿਆ ਵਾ, ਜਿਹੜਾ ਵੀ ਕੋਈ ਬੰਦਾ ਟ੍ਰੈਫਿਕ ਦਾ ਜਿਹੜਾ ਕਾਇਦਾ ਵਾ ਕਾਨੂੰਨ ਹੈ ਉਹਨੂੰ ਤੋੜਦਾ, ਉਹਦੀ ਉਲੰਘਣਾ ਕਰਦਾ ਵਾ, ਅਤੇ ਉਹਦੀ ਉਹਨੂੰ 6 ਮਹੀਨਿਆਂ ਵਾਸਤੇ ਕਮਿਊਨਿਟੀ ਸਰਵਿਸ ਕਰਨੀ ਪਊ। ਪਰ ਮੇਰੇ ਖਿਆਲ ਸਿਰਫ ਇਹਦੇ ਨਾਲ ਇਹਦੇ ਨਾਲ ਨਹੀਂ ਫਰਕ ਪੈਣਾ, ਕਿਉਂਕਿ ਪ੍ਰੋਬਲਮਸ ਕਈ ਥਾਵਾਂ 'ਤੇ ਆ। ਮੇਰਾ ਵਿਚਾਰ ਹੈ ਕਿ ਸਾਨੂੰ ਸੜਕਾਂ 'ਤੇ ਵਾਹਨ ਚਲਾਉਣ ਲਈ ਸਹੀ ਕਾਇਦੇ ਕਾਨੂੰਨ ਪਹਿਲਾਂ ਬਣਾਉਣੇ ਪੈਣੇ ਆ। ਸਿਰਫ ਕਮਿਊਨਿਟੀ ਸਰਵਿਸ ਕਰਾਉਣ ਨਾਲ ਫਾਇਦਾ ਨਹੀਂ ਹੋਣਾ, ਲਾਇਸੈਂਸ ਦੇਣ ਵੇਲੇ ਵੀ ਇਹ ਦੇਖਣਾ ਚਾਹੀਦਾ ਕਿ ਲੋਕਾਂ ਨੂੰ ਇਹਨਾਂ ਰੂਲਸ ਅਤੇ ਰੈਗੂਲੇਸ਼ਨ ਦੀ ਸਮਝ ਵੀ ਹੈ ਕਿ ਨਹੀਂ ਹੈ। ਇਨਫੈਕਟ ਹੁਣ ਕੀ ਹੋ ਰਿਹਾ ਵਾ ਕਿ ਅੰਨੇਵਾਹ ਲੋਕ ਲਾਇਸੈਂਸ ਜਿਹੜੇ ਆ ਉਹਨਾਂ ਦਿੱਤੇ ਜਾ ਰਹੇ ਆ, ਔਰ ਬਹੁਤ ਸਾਰੇ ਲੋਕ ਜਿਹੜੇ ਆ ਬਿਲਕੁਲ ਅਨਪੜ੍ਹ, ਉਹਨਾਂ ਨੂੰ ਕੋਈ ਸਮਝ ਨਹੀਂ, ਟ੍ਰੈਫਿਕ ਜਿਹੜੇ ਸਿਗਨਲਸ ਆ ਉੱਥੋਂ ਤੱਕ ਵੀ ਉਹ ਸਮਝ ਨਹੀਂ ਸਕਦੇ, ਪਰ ਫਿਰ ਵੀ ਉਹਨਾਂ ਨੂੰ ਲਾਇਸੈਂਸ ਦੇ ਦਿੱਤਾ ਗਿਆ। ਸਾਡੇ ਇੱਥੇ ਸਿਰਫ ਇੱਕ ਫਰਮੈਲਿਟੀ ਆ, ਜਿਹੜਾ ਇੱਕ ਡਰਾਈਵਿੰਗ ਟੈਸਟ ਹੁੰਦਾ ਜਾਂ ਇੱਕ ਜਿਹੜਾ ਉਹ ਸਿਸਟਮ ਫੋਰਮ ਫੂਮ ਭਰ ਕੇ ਜਿਹੜਾ ਕਾਰਵਾਈ ਕਰਾਉਂਦੇ ਆ। ਕੁਝ ਹੋਰ ਵੀ ਸੱਜਣ ਸਾਡੇ ਨਾਲ ਨੇ, ਦੇਖਦੇ ਆ ਉਹਨਾਂ ਦਾ ਕੀ ਵਿਚਾਰ ਆ। ਹੈਲੋ, ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਮੋਹਨ ਬੋਲਦਾ ਜੀ। ਹਾਂਜੀ ਹਾਂਜੀ ਭਾਈ ਜਾਨ, ਸਤਿ ਸ਼੍ਰੀ ਅਕਾਲ, ਸੌਰੀ ਤੁਹਾਨੂੰ ਕਾਫੀ ਦੇਰ ਤੋਂ ਇੰਤਜ਼ਾਰ ਕਰਨਾ ਪਿਆ, ਦੱਸੋ ਕੀ ਵਿਚਾਰ ਰੱਖਣਾ ਚਾਹੁੰਦੇ ਤੁਸੀਂ? ਕੋਈ ਗੱਲ ਨਹੀਂ, ਮੇਰਾ ਥੋੜਾ ਜਿਹਾ ਆਪਾਂ ਐਕਸੀਡੈਂਟ ਤੋਂ ਹਟ ਕੇ ਆ ਜੀ ਵਿਚਾਰ। ਦੱਸੋ ਦੱਸੋ। ਆਪਣਾ ਜਿਹੜੇ ਮੋਦੀ ਸਾਹਿਬ ਨੇ ਸਫਾਈ ਵਾਲਾ ਕੰਮ ਸ਼ੁਰੂ ਕੀਤਾ ਸੀਗਾ ਜੀ, ਸਵੱਛ ਭਾਰਤ ਸਫਾਈ ਦਾ ਕੰਮ। ਹਾਂਜੀ ਹਾਂਜੀ, ਉਹ ਜਿਹੜੇ ਇਹਨਾਂ ਨੇ ਆਪਣੇ ਪੰਜਾਬੀਆਂ ਨੂੰ ਝਾੜੂ ਦਿੱਤੇ ਸੀ, ਉਹ ਤਾਂ ਮੇਰੇ ਖਿਆਲ ਉਹਨਾਂ ਸ਼ੀਸ਼ਿਆਂ ਦੇ ਜੜਾ ਕੇ ਰੱਖ ਲਏ ਆ, ਤੇ ਇੱਕ ਤਾਂ ਦਿੱਤਾ ਸੀਗਾ ਉਹਨੂੰ ਉਹ ਦਿੱਤੇ ਸੀਗੇ। ਹਾਂਜੀ, ਸੁਸ਼ਮਾ ਸਵਰਾਜ ਨੂੰ। ਹਾਂਜੀ ਹਾਂਜੀ, ਨਵਜੋਤ ਸੰਧੂ ਨੂੰ, ਇੱਕ ਕਪਲ ਨੂੰ। ਹਾਂਜੀ, ਇਹ ਪੰਜਾਂ ਛਿਆਂ ਦਾ ਤਾਂ ਮੈਨੂੰ ਪੱਕਾ ਪਤਾ ਨਹੀਂ, ਵੱਡਿਆਂ ਵੱਡਿਆਂ ਨੂੰ ਜਿਹੜੇ ਸ਼ੋਭਾ ਵਾਲੇ ਸੀਗੇ ਇਹਨਾਂ ਨੂੰ ਦਿੱਤੇ ਸੀਗੇ। ਹਾਂਜੀ, ਤੇ ਇਹਨਾਂ ਨੇ ਤਾਂ ਸ਼ੀਸ਼ਿਆਂ ਚ ਰੱਖ ਲਏ ਜਿਹੜਾ ਆ ਕੇ, ਤੇ ਬਾਕੀਆਂ ਦਾ ਪਤਾ ਨਹੀਂ ਕੀ ਬਣਿਆ ਜੀ। ਦੇਖੋ ਜੀ, ਸਵੱਛ ਭਾਰਤ ਜਿਹੜੀ ਸਕੀਮ ਹੈ ਬੜੀ ਧੂਮਧਾਮ ਨਾਲ ਉਹਨੂੰ ਚਲਾਇਆ ਗਿਆ ਸੀਗਾ, ਉਹਦਾ ਕੁਝ ਫਰਕ ਜ਼ਰੂਰ ਪਿਆ ਵਾ। ਹੁਣ ਵੀ ਵੱਖਰੇ ਵੱਖਰੇ ਸ਼ਹਿਰਾਂ ਦੇ ਵਿੱਚ ਕਦੀ ਕਦੀ ਇਹੋ ਜਿਹੇ ਸਫਾਈ ਅਭਿਆਨ ਜਿਹੜੇ ਆ ਹੁੰਦੇ ਰਹਿੰਦੇ ਆ। ਕਈ ਐਨ ਜੀ ਓਜ਼ ਆ ਜਿਹੜੀਆਂ ਲਗਾਤਾਰ ਇਸ ਕੰਮ ਦੇ ਵਿੱਚ
ਲੱਗੀਆਂ ਵਾਂ, ਪਰ ਇਹ ਤੁਸੀਂ ਸਹੀ ਕਿਹਾ ਕਿ ਇਹਨੂੰ ਕੋਈ ਬਹੁਤੀ ਚੰਗੀ ਜਿੰਨੀ ਚੰਗੀ ਤਰ੍ਹਾਂ ਇਹਨੂੰ ਅੱਗੇ ਲੈ ਕੇ ਜਾਣਾ ਚਾਹੀਦਾ ਸੀਗਾ, ਉਹ ਮੋਮੈਂਟਮ ਜਿਹੜਾ ਵਾ ਇੱਕ ਵਾਰੀ ਹੁਣ ਇਸ ਵੇਲੇ ਘਟਿਆ ਵਾ। ਹੋਰ ਗੱਲਾਂ ਦੇ ਵਿੱਚ ਅਸੀਂ ਪੈ ਗਏ ਹਾਂ ਪਿਛਲੇ ਹਫ਼ਤੇ ਦੇ, ਅਤੇ ਅਸੀਂ ਆ ਜਿਹੜਾ ਯੋਗਾ ਦਿਵਸ ਸੀਗਾ ਇਹਦੇ ਮਨਾਉਣ ਦੇ ਵਿੱਚ ਅਸੀਂ ਸਾਰਾ ਮੁਲਕ ਹੀ ਇਸ ਕੰਮ 'ਚ ਲੱਗਾ ਸੀ। ਵੈਸੇ ਝਾੜੂ ਵੀ ਜਿਹੜਾ ਤੁਸੀਂ ਕਿਹਾ ਵੀ ਝਾੜੂ ਫਿਰਾਇਆ, ਵੀ ਦੋ ਤਰ੍ਹਾਂ ਦਾ ਵਾ, ਇੱਕ ਤਾਂ ਸਵੱਛ ਭਾਰਤ ਦਾ ਝਾੜੂ ਆ, ਅਤੇ ਇੱਕ ਦਿੱਲੀ ਸਰਕਾਰ ਜਿੱਥੇ ਆਮ ਆਦਮੀ ਪਾਰਟੀ ਜਿਹੜੀ ਆ ਉਹ ਸੱਤਾ 'ਚ ਆਈ ਆ, ਉਹ ਆਪਣਾ ਝਾੜੂ ਜਿਹੜਾ ਵਾ ਲਗਾਤਾਰ ਆਪਣੇ ਤਰੀਕੇ ਨਾਲ ਚਲਾਈ ਜਾ ਰਹੀ ਆ। ਇੱਕ ਹੋਰ ਦਰਸ਼ਕ ਸਾਡੇ ਨਾਲ ਨੇ, ਦੇਖਦੇ ਹਾਂ ਉਹਨਾਂ ਦਾ ਕੀ ਵਿਚਾਰ ਆ, ਉਹਨਾਂ ਦਾ ਵਿਚਾਰ ਸਾਂਝਾ ਕਰਦੇ ਹਾਂ। ਹੈਲੋ, ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਅਵਤਾਰ ਸਿੰਘ ਬੋਲਦਾ ਜੀ, ਮੁਡਾਸਟੂ ਕੈਲੀਫੋਰਨੀਆ। ਹਾਂਜੀ ਹਾਂਜੀ ਅਵਤਾਰ ਜੀ, ਦੱਸੋ ਤੁਸੀਂ ਤੁਹਾਡਾ ਕੀ ਸੁਝਾਅ ਆ, ਬਾਕੀਆਂ ਨਾਲ ਸਾਂਝਾ ਕਰਦੇ ਹਾਂ। ਮੈਂ ਨਾ ਇਹ ਦੱਸਣਾ ਚਾਹੁੰਦਾ ਵੀ ਕਾਨੂੰਨਾਂ ਦੀ ਕੋਈ ਕਮੀ ਨਹੀਂ, ਨਾ ਇੰਡੀਆ 'ਚ ਕਾਨੂੰਨਾਂ ਦੀ ਕਮੀ ਹੈ, ਇੱਥੇ ਵੀ ਕਾਨੂੰਨ ਹੈਗੇ ਆ। ਹਾਂਜੀ ਹਾਂਜੀ, ਟ੍ਰੈਫਿਕ ਕਾਨੂੰਨ ਲਾਅ ਜਿਹੜੇ ਹੈਗੇ ਆ ਆਪਣੇ ਵੀ ਬਣੇ, ਇੱਥੇ ਬਣੇ ਆਪਣੇ ਇਹਨਾਂ ਮੁਲਕਾਂ 'ਚ ਫੋਲੋ ਕਰਦੇ ਆ, ਅਤੇ ਆਪਣੇ ਸਾਰੇ ਹੈਗੇ ਆ ਕਾਨੂੰਨਾਂ ਨੂੰ ਤੋੜਨ ਵਾਲੇ ਹੀ ਆ। ਜੀ ਜੀ, ਚਾਹੇ ਡਰਾਈਵਰ ਆ, ਚਾਹੇ ਪੁਲਿਸ ਆ, ਚਾਹੇ ਸਰਕਾਰ ਹੈ, ਕਿਉਂਕਿ ਜਦੋਂ ਅਸੀਂ ਜਾਂਦੇ ਹਾਂ ਕੋਈ ਗਲਤ ਕੰਮ ਕਰਦੇ ਹਾਂ, ਚੱਲ 200-400 ਪੁਲਿਸ ਵਾਲਾ ਲੈ ਕੇ ਛੱਡਦਾ, ਨਹੀਂ ਤਾਂ ਕੋਈ ਆ ਜਿਹੜੇ ਉੱਪਰਲੇ ਆਪਣੇ ਰਾਖੇ ਹੈਗੇ ਆ, ਰਾਖੇ ਕਹਿੰਦੇ ਜਿਹੜੇ ਸੇਵਾਦਾਰ ਆਪਣੇ ਮਿਨਿਸਟਰ ਵਗੈਰਾ ਆ, ਹੈ ਜੀ ਜੀ ਜੀ। ਹੁਣ ਇੱਥੇ ਜਿਹੜੇ ਲੋਕ ਆ ਸੰਧੂ ਸਾਹਿਬ, ਤੁਸੀਂ ਵੀ ਇੱਧਰ ਆਏ, ਇਹਨਾਂ ਲੋਕਾਂ ਦਾ ਕਰੈਕਟਰ ਜਿਹਨੂੰ ਨੈਸ਼ਨਲ ਕਰੈਕਟਰ ਕਹਿੰਦੇ, ਬਹੁਤ ਆ ਲੋਕਾਂ ਦਾ, ਸਾਰਿਆਂ ਦਾ ਜਾਣੀ, ਇਹ ਕੋਈ ਵੀ ਰੂਲ ਆ ਉਹਨੂੰ ਇੱਦਾਂ ਫੋਲੋ ਕਰਦੇ ਆ। ਕਈ ਉਜਾੜ ਥੈ ਸੜਕਾਂ ਹੈਗੀਆਂ, ਖੇਤਾਂ ਦੀਆਂ ਸੜਕਾਂ, ਉੱਥੇ ਸਟੋਪ ਸਾਈਨ ਆ ਜਾਂਦਾ, ਅਸੀਂ ਰਾਤ ਨੂੰ ਵੀ ਕਈ ਵਾਰੀ ਗਏ ਹਾਂ, ਇਹ ਨਹੀਂ ਕੋਈ ਨੋ ਕੋਈ ਨਹੀਂ ਕਰੂਗਾ, ਕ੍ਰੋਸ ਕਰੂਗਾ ਉੱਥੇ ਸਟੋਪ ਕਰੂਗਾ, ਰੂਲ ਆ ਵੀ 4 ਟਾਇਰ ਤੁਹਾਡੇ ਗੱਡੀ ਦੇ ਰੁਕਣੇ ਚਾਹੀਦੇ ਆ, ਦੈਨ ਤੁਸੀਂ ਕ੍ਰੋਸ ਕਰੋ। ਸੈਕਿੰਡ, ਆਪਣੇ ਦੇਖੋ ਕਿੱਦਾਂ ਘੁੰਮਦੀ ਹੈ, ਨਾਕੇ ਲਾਇਆ ਜੇ ਵੋ, ਇੱਥੇ ਤੁਸੀਂ ਦੇਖੇ ਤੁਸੀਂ ਸੜਕ 'ਤੇ ਜਾਂਦੇ 400 ਮੀਲ ਜਾਓ, ਕਦੇ ਸਾਨੂੰ ਤਾਂ ਕਦੇ ਕੋਈ ਪੁਲਿਸ ਵਾਲਾ ਨਹੀਂ ਮਿਲਿਆ ਹੈਗਾ, ਕੋਈ ਨਾਕਾ ਨਹੀਂ, ਪਰ ਜਦ ਕੋਈ ਵਾਕਿਆ ਹੁੰਦਾ ਦਿਨ ਦੇਖ ਲਓ 5-7 ਮਿੰਟਾਂ 'ਚ ਉੱਥੇ ਉਹ ਹਾਜ਼ਰ ਵੀ ਹੋ ਜਾਂਦੇ ਆ। ਬਿਲਕੁਲ, ਕੌਣ ਇਹਨੂੰ ਸੁਧਾਰੋ, ਅਸੀਂ ਤਾਂ ਇਹੀ ਕਹਿੰਦੇ ਕੋਈ ਉੱਚਾ ਕਹਿੰਦੇ ਉਹ ਰੱਬ ਦਾ ਆਖਾ, ਕੋਈ ਰੱਬ ਪਤਾ ਨਹੀਂ ਕਿੱਥੇ ਗਿਆ ਆ, ਉਹ ਰੱਬ ਰੂਪ ਆਪਣੇ ਪੰਜਾਬ ਵਾਲਿਆਂ ਨੂੰ ਸੁਧਾਰੋ, ਅਦਰਵਾਈਜ਼ ਤਾਂ ਕੋਈ ਕਸਰੇ ਹੀ ਨਹੀਂ ਹੈ ਜੀ। ਬਿਲਕੁਲ ਬਿਲਕੁਲ ਠੀਕ ਕਿਹਾ ਤੁਸੀਂ ਵੀ ਰੂਲ ਰੈਗੂਲੇਸ਼ਨ ਇੱਥੇ ਵੀ ਆ ਅਤੇ ਬਾਹਰ ਵੀ ਆ। ਵੈਸੇ ਮੇਰਾ ਥੋੜ੍ਹਾ ਜਿਹਾ ਇੰਨਾ ਵੱਖਰਾ ਖਿਆਲ ਹੈ, ਕਈ ਚੀਜ਼ਾਂ 'ਤੇ ਸਾਡੇ ਇੱਥੇ ਰੂਲ ਰੈਗੂਲੇਸ਼ਨ ਬਣੇ ਹੀ ਨਹੀਂ ਗੇ, ਜੇ ਉਹੋ ਜਿਹੇ ਰੂਲ ਰੈਗੂਲੇਸ਼ਨ ਇੱਥੇ ਬਣਨ ਤਾਂ ਉਹਦੇ ਨਾਲ ਵੀ ਫਰਕ ਪਊਗਾ। ਪਰ ਵੱਡੀ ਗੱਲ ਇਹ ਆ ਵੀ ਜਿਹੋ ਜਿਹੇ ਵੀ ਰੂਲ ਹੈ ਉਹ ਵੀ ਲਾਗੂ ਨਹੀਂ ਹੋ ਰਹੇ, ਔਰ ਬਾਹਰਲੇ ਮੁਲਕਾਂ ਦੇ ਵਿੱਚ ਰੂਲ ਲਾਗੂ ਵੀ ਹੁੰਦੇ ਆ ਅਤੇ ਲੋਕ ਫੋਲੋ ਵੀ ਕਰਦੇ ਆ। ਇਹ ਬਹੁਤ ਵੱਡਾ ਫਰਕ ਹੈ ਸਾਡੇ ਇੱਥੋਂ ਦਾ ਅਤੇ ਬਾਹਰ ਦਾ। ਹੁਣ ਜਿਵੇਂ ਇੱਥੇ ਅਸੀਂ ਸੜਕਾਂ ਦੇ ਉੱਤੇ ਲਾਈਨਾਂ ਦੇ ਲਾਤੀਆਂ, ਲੇਨਾਂ ਦੇ ਬਣਾਤੀਆਂ, ਪਰ ਸਾਡੇ ਇੱਥੇ ਲੇਨ ਡਰਾਈਵਿੰਗ ਜਿਹੜੀ ਆ ਉਹ ਹਾਲੀ ਵੀ ਸਹੀ ਤਰੀਕੇ ਨਾਲ ਸ਼ੁਰੂ ਨਹੀਂ ਹੋਈ। ਇੱਥੇ ਅਸੀਂ ਕਹਿੰਦੇ ਤਾਂ ਜ਼ਰੂਰ ਹੈ ਵੀ ਸ਼ਰਾਬ ਪੀ ਕੇ ਗੱਡੀ ਚਲਾਉਣਾ ਮਨਾ ਵਾ, ਪਰ ਆਮ ਹੀ ਲੋਕ ਜਿਹੜੇ ਆ ਬਿਲਕੁਲ ਨਸ਼ੇ 'ਚ ਧੋ ਕੇ ਜਿਹੜੇ ਆ ਉਹ ਗੱਡੀ ਚਲਾਉਂਦੇ ਆ। ਸਿਰਫ ਆਪਣੀ ਜਾਨ ਦਾ ਤਾਂ ਖਤਰਾ ਹੁੰਦਾ ਹੀ, ਆਪਣੀ ਜਾਨ ਨੂੰ ਤਾਂ ਖਤਰਾ ਹੁੰਦਾ ਹੀ ਆ, ਪਰ ਲੋਕਾਂ ਦੀ ਜਾਨ ਜਿਹੜੀ ਆ, ਬੇਕਸੂਰ ਜਿਹੜੇ ਲੋਕ ਆਮ ਵਿਚਾਰੇ ਪੈਦਲ ਜਾ ਰਹੇ ਹੁੰਦੇ ਕਿ ਗਰੀਬ ਮਜ਼ਦੂਰ, ਉਹਨਾਂ ਨੂੰ ਅਸੀਂ ਗੱਡੀ ਦੇ ਥੱਲੇ ਦੇ ਦਿੰਦੇ ਹਾਂ। ਇਨਫੈਕਟ ਇਹ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਵੀ ਲੋਕ ਜਿਹੜੇ ਪਾਰਟੀਆਂ ਕਰਕੇ ਬਾਹਰ ਨਿਕਲਦੇ ਆ, ਕਈ ਵਾਰ ਵਿਚਾਰੇ ਜਿਹੜੇ ਸੜਕ 'ਤੇ ਗਰੀਬ ਆਦਮੀ ਜਿਹੜੇ ਸੁੱਤੇ ਪਏ ਹੁੰਦੇ ਆ ਉਹਨਾਂ ਨੂੰ ਗੱਡੀਆਂ ਥੱਲੇ ਕੁਚਲ ਦਿੰਦੇ ਆ, ਫਿਰ ਆਉਂਦੇ ਜੀ ਇਹਨਾਂ ਨੂੰ ਸੜਕ 'ਤੇ ਇਹ ਸੁੱਤੇ ਕਿਉਂ ਪਏ ਸੀਗੇ, ਵੀ ਤੁਹਾਨੂੰ ਕਿੰਨੇ ਕਿਹਾ ਸੀਗਾ ਵੀ ਤੁਸੀਂ ਗੱਡੀ ਜਿਹੜੀ ਆ ਉਹ ਪੇਮੈਂਟ 'ਤੇ ਚੜਾ ਦਿਓ, ਤੁਹਾਨੂੰ ਵੀ ਤਾਂ ਪੁੱਛਿਆ ਜਾ ਸਕਦਾ ਨਾ, ਪਰ ਪੁੱਛਣ ਵਾਲਾ ਹੀ ਕੋਈ ਨਹੀਂ ਗਾ। ਔਰ ਲੋਕ ਜਿਹੜੇ ਰਸੂਖ ਵਾਲੇ ਲੋਕ ਜਿਹੜੇ ਆ ਪੈਸੇ ਪੂਸੇ ਦੇ ਕੇ ਉਹ ਬਾਹਰ ਛੁੱਟ ਜਾਂਦੇ ਆ। ਬਾਹਰ ਵਾਂਗੂ ਮੇਰੇ ਖਿਆਲ ਇੱਥੇ ਵੀ ਚਾਹੀਦਾ ਵਾ ਵੀ ਜੇ ਤੁਸੀਂ ਕਾਨੂੰਨ ਦੀ ਉਲੰਘਣਾ ਕਰੋ, ਇੱਕ ਵਾਰੀ ਕਰੋ, ਦੂਜੀ ਵੀ ਕਰੋ, ਤੀਜੀ ਵਾਰੀ ਕਰੋ, ਜੇ 3 ਵਾਰੀ ਉਲੰਘਣਾ ਹੋ ਜਾਵੇ ਤਾਂ ਮੇਰੇ ਖਿਆਲ ਲਾਇਸੈਂਸ ਜਿਹੜਾ ਵਾ ਉਹ ਰੱਦ ਹੋਣਾ ਚਾਹੀਦਾ ਵਾ। ਇਨਫੈਕਟ ਤੁਸੀਂ ਦੇਖਿਆ ਵੀ 2 ਕੇਸਿਸ ਦੇ ਵਿੱਚ ਕਾਰਾਂ ਜਿਹੜੀਆਂ ਵਾ ਸ਼ਨੀਵਾਰ ਨੂੰ ਉਹ ਜਿਹੜੀ ਨਹਿਰ 'ਚ ਜਾ ਕੇ ਡਿੱਗਤੀਆਂ। ਸੋ ਪ੍ਰੋਪਰ ਨਹਿਰਾਂ ਦੇ ਨਾਲ ਅਤੇ ਸੜਕਾਂ ਦੇ ਨਾਲ ਜਿਹੜੀ ਆ ਜਿੱਥੇ ਸੜਕਾਂ ਨਹਿਰਾਂ ਦੇ ਨਾਲ ਨਾਲ ਚੱਲਦੀਆਂ ਵਾ ਉੱਥੇ ਪ੍ਰੋਪਰ ਬੈਰੀਕੇਡਿੰਗ ਜਿਹੜੀ ਆ ਉਹ ਬਹੁਤ ਜ਼ਰੂਰੀ ਆ। ਕੁਝ ਹੋਰ ਵੀ ਸੱਜਣ ਸਾਡੇ ਨਾਲ ਨੇ, ਉਹਨਾਂ ਦੇ ਵਿਚਾਰ ਵੀ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਹੈਲੋ, ਹਾਂਜੀ ਹਾਂਜੀ ਹਾਂਜੀ, ਆਵਾਜ਼ ਆ ਰਹੀ ਜੀ, ਦੱਸੋ ਕੀ ਕਹਿਣਾ ਚਾਹੁੰਦੇ ਜੀ। ਆਇਓ ਸਟੇਟ ਚੋਂ ਡਵਲਨ ਤੋਂ ਬੋਲ ਰਿਹਾ ਮੈਂ, ਪੰਜਾਬ ਤੋਂ ਆਇਆ ਹੋਇਆ। ਪੰਜਾਬ ਦੇ ਵਿੱਚ ਜਿਹੜੀ ਡਰਾਈਵਿੰਗ ਕਰਦੇ ਨੇ ਲੋਕ, ਹਾਂ ਉਹ ਬੜੀ ਤੇਜ਼ ਕਰਦੇ ਨੇ, ਬਹੁਤ ਜ਼ਿਆਦਾ ਤੇਜ਼ ਚਲਾਉਂਦੇ ਨੇ, ਹੱਦੋਂ ਵੱਧ ਸਪੀਡ। ਉੱਥੇ ਸਪੀਡ ਲਿਮਿਟ ਤਾਂ ਰੱਖੀ ਨਹੀਂ ਹੋਈ ਕਿਤੇ, ਨਾ ਉਹਦੀ ਕੋਈ ਫਾਲੋ ਕਰਦਾ।
ਤੇਜ਼ ਤਾਂ ਖੈਰ ਬਾਹਰਲੇ ਮੁਲਕਾਂ ਜ਼ਿਆਦਾ ਚਲਾਉਂਦੇ ਆ, ਪਰ ਮੇਰੇ ਖਿਆਲ ਆ ਉੱਥੇ ਰੂਲ ਰੈਗੂਲੇਸ਼ਨ ਫੋਲੋ ਕਰਦੇ ਆ, ਉਹਦਾ ਬੜਾ ਫਰਕ ਆ। ਹਾਂ, ਰੂਲ ਰੈਗੂਲੇਸ਼ਨ ਫੋਲੋ ਕਰਦਾ, ਇੱਥੇ ਫੋਲੋ ਨਹੀਂ ਕਰਦਾ। ਇੱਥੇ ਸਪੀਡ ਵੀ ਨਹੀਂ ਬਰਾਬਰ ਲਿਖੀ ਹੋਈ, ਇੱਕ ਦੂਜੇ ਦਾ ਮੂਹਰੇ ਕੱਢਣ ਦੀ ਕਰਦੇ ਨੇ। ਹੁਣ ਚੰਡੀਗੜ੍ਹ ਦੇਖੋ ਜੀ, ਚੰਡੀਗੜ੍ਹ ਦੇ ਵਿੱਚ ਵੱਡੀ ਸਾਰ ਅਗਲਾ ਸੋਚਣ ਲੱਗ ਜਾਂਦਾ ਵੀ ਕਿਤੇ ਗਲਤੀ ਨਾ ਹੋ ਜਾਵੇ ਜੀ। ਆ ਬਾਕੀ ਥਾਵਾਂ ਨਾਲੋਂ ਚੰਡੀਗੜ੍ਹ ਦੇ ਵਿੱਚ ਫਿਰ ਵੀ ਜ਼ਿਆਦਾ ਸਖਤੀ ਆ। ਔਰ ਜੋ ਚੰਡੀਗੜ੍ਹੋਂ ਤੁਸੀਂ ਬਾਹਰ ਨਿਕਲੋ, ਮੁਹਾਲੀ ਜਾਂ ਤੁਸੀਂ ਇੱਧਰ ਕੁਰਾਲੀ ਵੱਲ ਨੂੰ ਜਾਓ, ਅਤੇ ਉੱਥੇ ਇੱਕਦਮ ਵੇਖ ਲੈਂਦੇ ਤੁਸੀਂ ਵੀ ਕਿਸੇ ਕੋਲ ਹੈਲਮਟ ਨਹੀਂ ਗੀ, ਔਰ ਲੋਕ ਤਿੰਨ ਤਿੰਨ ਚਾਰ ਚਾਰ ਪੰਜ ਪੰਜ ਲੋਕ ਇੱਕ ਇੱਕ ਸਕੂਟਰ 'ਤੇ ਚੜ੍ਹੇ ਆ। ਸਕੂਟਰ 'ਤੇ ਹੀ ਲੋਕ ਮੰਜੀਆਂ ਵੀ ਢੋਈ ਜਾਂਦੇ ਆ, ਅਤੇ ਕੂਲਰ ਵੀ ਢੋਈ ਜਾਂਦੇ ਆ। ਭਾਵੇਂ ਵੇਖੋ ਨਾ ਕਿੰਨਾ ਖਤਰਾ ਵਾ ਵੀ ਜੇ ਕਿਤੇ ਕੰਟਰੋਲ ਲੂਜ਼ ਹੋ ਜੇ, ਆਫਟਰ ਆਲ ਇੰਨੀ ਭਾਰੀ ਚੀਜ਼ ਜੇ ਸਕੂਟਰ ਦੇ ਉੱਤੇ ਲੱਦੀ ਆ ਤੁਸੀਂ, ਅਤੇ ਉਹਦੇ ਨਾਲ ਵੀ ਕਈ ਵਾਰ ਐਕਸੀਡੈਂਟ ਹੋ ਜਾਂਦੇ। ਔਰ ਜਿਹੜਾ ਪੈਦਲ ਚੱਲਦਾ ਵਾ ਔਰ ਸਾਈਕਲ 'ਤੇ ਜਿਹੜਾ ਚੜ੍ਹਦਾ ਵਾ, ਉਹਦੀ ਕੋਈ ਕਦਰ ਨਹੀਂ ਕਰਦਾ ਕੋਈ। ਇਨਫੈਕਟ ਜਿੰਨੀ ਵੱਡੀ ਗੱਡੀ ਉਨਾ ਹੀ ਉਹ ਸੋਚਦਾ ਵੀ ਉਹਨੂੰ ਲਾਇਸੈਂਸ ਆ ਵੀ ਜਿਵੇਂ ਮਰਜ਼ੀ ਉਹ ਗੱਡੀ ਚਲਾਵੇ। ਇੱਕ ਹੋਰ ਸੱਜਣ ਸਾਡੇ ਨਾਲ ਨੇ, ਉਹਨਾਂ ਦੀ ਗੱਲ ਸੁਣ ਕੇ ਫਿਰ ਅਸੀਂ ਇੱਕ ਛੋਟੀ ਜਿਹੀ ਬ੍ਰੇਕ ਲਵਾਂਗੇ। ਹੈਲੋ, ਹੈਲੋ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਅਮਰਜੀਤ ਸਿੰਘ ਬੋਲਦਾ ਪੈਸਵੀਆਂ ਤੋਂ। ਹਾਂਜੀ ਹਾਂਜੀ ਭਾਈ ਜਾਨ, ਦੱਸੋ ਕੀ ਕਹਿਣਾ ਚਾਹੁੰਦੇ ਜੇ? ਐਕਸੀਡੈਂਟ ਬਾਰੇ ਤੁਹਾਡੇ ਨਾਲ ਗੱਲ ਕਰਦਾ। ਪਹਿਲੇ ਪਿਛਲਾ ਮੁੱਦਾ ਮੈਂ ਪਿਛਲੇ ਵੀਕ ਤੁਹਾਡੇ ਨਾਲ ਗੱਲਬਾਤ ਕੀਤੀ ਸੀਗੀ। ਹਾਂਜੀ, ਉਹ 'ਤੇ ਆਪਾਂ ਸਰਚ ਕਰਨੀ ਹੁੰਦੀ ਹੈ ਨਾ ਗੱਲਬਾਤ ਕਰਕੇ, ਅਤੇ ਜਿਹੜੀ ਤੁਹਾਡੇ ਨਾਲ ਪਿਛਲੀ ਵਾਰੀ ਗੱਲ ਹੋਈ, ਤੁਸੀਂ ਕਹਿੰਦੇ ਤੁਹਾਡੀ ਅਮਰੀਕਾ ਦੀ ਇਕਾਨਮੀ ਬੜੀ ਵਧੀਆ ਹੋ ਗਈ ਆ। ਜਿਹੜਾ ਬੰਬ ਆਇਆ ਸੀ, $15 trillion ਦੀ ਡੈਥ ਸੀਗੀ ਅਮਰੀਕਾ ਦੀ। ਹਾਂਜੀ, ਓਕੇ। ਇਹ ਕਹਿੰਦਾ ਸੀ ਕੰਟਰੀ ਦਾ ਪੈ ਜਾਣਾ ਭੱਠਾ, ਐਵਰੇਜ $25 trillion ਹੋ ਗਈ। ਹਾਂਜੀ, ਓਕੇ। ਹੁਣ ਜੇ ਤੁਸੀਂ ਯੂਟਿਊਬ 'ਤੇ ਜਿਹੜਾ ਡੋਨਲਡ ਟਰੰਪ ਆ ਪ੍ਰੈਜੀਡੈਂਟ ਲਈ ਇਲੈਕਸ਼ਨ ਲਈ ਖੜ ਰਿਹਾ, ਹਾਂਜੀ, ਉਹਨੇ ਕਿਹਾ ਜਿੱਦਾਂ ਤੁਹਾਡੀ $30 billion ਟ੍ਰੈਂਟ ਹੋ ਗਈ ਨਾ, ਤੁਹਾਡਾ ਗਰੀਸ ਵਾਲਾ ਹਾਲ ਹੋਣਾ ਅਮਰੀਕਾ ਦਾ। ਹਾਂਜੀ, ਅੱਜ ਆਪਾਂ ਨਾ ਗੱਲਾਂ ਬਾਤਾਂ ਕਰ ਲੈਂਦੇ, ਉਹ 'ਤੇ ਆਪਾਂ ਮੁੜ ਕੇ ਮੈਂ ਸਰਚ ਕੀਤੀ ਸਾਰੀ। ਹਾਂਜੀ, ਤੁਸੀਂ ਯੂਟਿਊਬ 'ਤੇ ਜਾ ਕੇ ਡੋਨਲਡ ਟਰੰਪ ਨੇ ਸਪੀਚ ਕੀਤੀ ਆ ਅਮਰੀਕਾ ਬਾਰੇ, ਮੈਨੂੰ ਲੱਗਦਾ ਤੁਸੀਂ ਤੇ ਰਿਪਬਲਿਕਨਸ ਨੂੰ ਹੀ ਵੋਟ ਪਾਓਗੇ ਅਗਲੀ ਵਾਰੀ ਗਰੀਸ ਵਾਲਾ ਹੋਣ ਵਾਲਾ। ਹਾਂਜੀ, ਮੈਂ ਕਿਹਾ ਤੁਸੀਂ ਤੇ ਰਿਪਬਲਿਕਨਸ ਨੂੰ ਵੋਟ ਪਾਓਗੇ ਅਗਲੀ ਵਾਰੀ? ਨਹੀਂ, ਅਮਰੀਕਾ ਦਾ ਹਾਲ ਗਰੀਸ ਵਾਲਾ ਹੋਣ ਵਾਲਾ। ਇਹਦੀ ਇਹ ਆਪਣੇ ਬਿਗ ਬੋਸ ਬਣੇ ਪਏ, ਹਰ ਥਾਂ ਟੰਗ ਅਡਾਉਂਦੇ ਆ ਜਾ ਕੇ, ਇਕਾਨਮੀ ਦਾ ਧੂੰਆਂ ਕੱਢ ਦਿੱਤਾ। ਹੁਣ ਗੱਲ ਕਰਦੇ ਆ ਜਿਹੜੀ ਤੁਹਾਡੀ ਬਾਰੇ ਉਸ ਐਪ ਤੇ ਜਾਣਿਆ ਜੀ, ਤੇ ਜਿਹੜੀ ਤੁਸੀਂ ਗੱਲ ਕਰ ਰਹੇ ਇੱਥੇ, ਉਹ ਗੱਲ ਤਾਂ ਇਹ ਆਪਾਂ ਨਾ ਜਿਹੜਾ ਇੰਡੀਆ ਦਾ ਕਲਚਰ ਹੋ ਰਿਹਾ, ਅਮਰੀਕਾ ਦਾ ਕਲਚਰ ਹੋ ਰਿਹਾ, ਉਹਦਾ ਆਪਾਂ ਇਹਨੂੰ ਕੇਅਰ ਨਹੀਂ ਕਰ ਸਕਦੇ, ਕਿਉਂ ਕਾਲਾਂ ਤੁਹਾਨੂੰ ਅਮਰੀਕਾ ਤੋਂ ਆ ਰਹੀਆਂ, ਇੰਡੀਆ ਤੋਂ ਕੋਈ ਆ ਨਹੀਂ ਰਹੀ। ਨਹੀਂ, ਇੰਡੀਆ ਦੇ ਵਿੱਚ ਕਿਉਂਕਿ ਇਹ ਟੀਵੀ ਸਟੇਸ਼ਨ ਵੇਖਿਆ ਨਹੀਂ ਜਾ ਰਿਹਾ, ਪਰ ਮਤਲਬ ਇਹ ਆ ਵੀ ਤੁਹਾਡੇ ਲੋਕਾਂ ਤੋਂ ਕੁਝ ਨਾ ਕੁਝ ਸਿੱਖ ਤਾਂ ਸਕਦੇ ਆ ਨਾ ਅਸੀਂ। ਇੱਥੇ ਕਲਚਰ ਹੋ ਰਿਹਾ, ਸਿਸਟਮ ਫਰਕ ਆ, ਪਰ ਕਈ ਵਾਰ ਇੱਕ ਸਿਸਟਮ ਜੇ ਚੰਗਾ ਹੋਵੇ ਤਾਂ ਉਹਨੂੰ ਵੇਖ ਕੇ ਅਤੇ ਉੱਥੇ ਇਹੋ ਜਿਹਾ ਸਿਸਟਮ ਇੱਥੇ ਵੀ ਇੰਟਰੋਡਿਊਸ ਕੀਤਾ ਜਾ ਸਕਦਾ, ਇਹਦਾ ਮਤਲਬ ਇਹ ਆ। ਸਾਡੇ ਇੱਥੇ ਤੁਸੀਂ ਵੇਖਿਆ ਵੀ ਸੜਕਾਂ ਦੇ ਉੱਤੇ ਇੱਕ ਫਰੀ ਫੋਰ ਆਲ ਆ ਵੀ ਜਿਹੜਾ ਮਰਜ਼ੀ ਜਦੋਂ ਮਰਜ਼ੀ ਗੱਡੀ ਕੱਢ ਲਵੇ, ਕੋਈ ਸਿਸਟਮ ਹੀ ਕੋਈ ਨਹੀਂ। ਮੇਰੇ ਖਿਆਲ ਇਹ ਜਿਹੜਾ ਫਰੀ ਫੋਰ ਆਲ ਹੈ ਨਾ, ਇਹਦੇ 'ਤੇ ਜ਼ਰੂਰ ਲਗਾਮ ਜਿਹੜੀ ਆ ਉਹ ਕੱਸਣ ਦੀ ਲੋੜ ਆ। ਹੁਣ ਸਮਾਂ ਹੋ ਗਿਆ ਇੱਕ ਹੋਰ ਬ੍ਰੇਕ ਦਾ, ਬ੍ਰੇਕ ਤੋਂ ਬਾਅਦ ਆਪਾਂ ਇਹ ਮਸਲਾ ਜਿਹੜਾ ਵਾ ਵੀ ਸੜਕ ਹਾਦਸੇ ਜਿਹੜੇ ਪੰਜਾਬ 'ਚ ਕਿਵੇਂ ਰੁਕ ਸਕਦੇ ਆ, ਇਹਦੇ 'ਤੇ ਆਪਾਂ ਵਿਚਾਰ ਇਸੇ ਤਰ੍ਹਾਂ ਹੀ ਜਾਰੀ ਰੱਖਾਂਗੇ ਬ੍ਰੇਕ ਤੋਂ ਬਾਅਦ। ਵੈਲਕਮ ਬੈਕ, ਹੈਲੋ ਗਲੋਬਲ ਪੰਜਾਬ ਸ਼ੋਅ ਦੇ ਵਿੱਚ ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਅਸੀਂ ਗੱਲ ਕਰ ਰਹੇ ਹਾਂ ਪੰਜਾਬ ਦੇ ਵਿੱਚ ਵੱਧ ਰਹੇ ਰੋਡ ਐਕਸੀਡੈਂਟਸ ਬਾਰੇ। ਇੱਥੇ ਇਹ ਵੀ ਵੇਖਿਆ ਗਿਆ ਵਾ ਕਿ ਇੱਕ ਕਾਰਨ ਰੋਡ ਐਕਸੀਡੈਂਟਸ ਦਾ ਇਹ ਵੀ ਆ ਵੀ ਸੜਕ ਉਹ ਹੀ ਆ, ਉਸੇ ਸੜਕ 'ਤੇ ਪੈਦਲ ਵੀ ਚੱਲਦੇ ਲੋਕ, ਔਰ ਉਸੇ ਸੜਕ 'ਤੇ ਸਾਈਕਲ ਵਾਲੇ ਵੀ, ਗੱਡੇ ਵੀ, ਊਠ ਗੱਡੀਆਂ ਵੀ, ਔਰ ਬਹੁਤ ਤੇਜ਼ ਚੱਲਣ ਵਾਲੀਆਂ ਕਾਰਾਂ ਵੀ। ਉਹ ਇੱਕੋ ਹੀ ਸੜਕ ਆ ਜਿੱਥੇ ਸਾਰੇ ਇਹ ਜਿਹੜੇ ਲੋਕ ਇਨਫੈਕਟ ਵਾਹਨ ਆ ਉਹ ਇਕੱਠੇ ਇੱਕੋ ਟਾਈਮ 'ਤੇ ਚੱਲਦੇ ਆ, ਸੋ ਇਹਦੇ ਕਰਕੇ ਵੀ ਕਾਫੀ ਐਕਸੀਡੈਂਟ ਹੋ ਜਾਂਦੇ ਆ। ਇਹ ਵੀ ਦੇਖਿਆ ਗਿਆ ਵਾ ਵੀ ਕਈ ਵਾਰ ਜਿਹੜੇ ਗੱਡੇ ਆ ਜਾਂ ਕਈ ਵਾਰ ਟੈਂਪੂ ਆ ਉਹਨਾਂ 'ਤੇ ਸਰੀਏ ਵਗੈਰਾ ਜਿਹੜੀਆਂ ਚੀਜ਼ਾਂ ਵਾ ਜਿਹੜੀਆਂ ਕੰਸਟਰਕਸ਼ਨ ਦੇ ਵਿੱਚ ਇਸਤੇਮਾਲ ਹੁੰਦੀਆਂ ਵਾ, ਉਹ ਵੀ ਉਹਦੇ 'ਤੇ ਬਿਨਾਂ ਕਿਸੇ ਨਿਸ਼ਾਨ ਦੇ, ਸਾਈਨ ਬੋਰਡ ਦੇ, ਸਾਈਨ ਦੇ, ਉਹਨਾਂ ਨੂੰ ਵੀ ਉਹਦੇ 'ਤੇ ਲਿਜਾਇਆ ਜਾਂਦਾ ਵੀ। ਇਹ ਵੀ ਨਹੀਂ ਉੱਥੇ ਕਈ ਵਾਰ ਕੱਪੜਾ ਬੰਨ ਦਿੰਦੇ ਮਾੜਾ ਜਿਹਾ ਲਾਲ ਕੱਪੜਾ, ਔਰ ਕੱਪੜਾ ਜਿਹੜਾ ਹਵਾ 'ਚ ਉੱਡ ਜਾਂਦਾ ਵਾ, ਔਰ ਇਹਦੇ ਕਰਕੇ ਵੀ ਜਦੋਂ ਪਿਛਲੀਆਂ ਗੱਡੀਆਂ ਜਿਹੜੀਆਂ ਵਾ ਜਦੋਂ ਬ੍ਰੇਕ ਵੱਜਦੀ ਆ ਪਿਛਲੀਆਂ ਗੱਡੀਆਂ ਜਿਹੜੀਆਂ ਵਾ ਉਹ ਆ ਕੇ ਸਰੀਏ 'ਚ ਵੱਜਦੀਆਂ, ਜਾਂ ਸਰੀਆ ਜਿਹੜਾ ਵਾ ਉਹ ਕਈ ਵਾਰ ਟੱਪ ਕੇ ਬੁੜਕ ਕੇ ਜਿਹੜਾ ਵਾ ਉਹ ਬਾਹਰ ਡਿੱਗ ਪੈਂਦਾ ਔਰ ਜਾਂਦੇ ਲੋਕਾਂ 'ਤੇ ਲੋਕਾਂ ਨੂੰ ਜ਼ਖਮੀ ਕਰ ਦਿੰਦਾ। ਸੋ ਇਹੋ ਜਿਹੇ ਇੱਥੇ ਕਈ ਪ੍ਰੋਬਲਮਸ ਆ, ਮੇਰੇ ਖਿਆਲ ਕਿੱਥੋਂ ਸ਼ੁਰੂ ਕਰੀਏ ਕਿੱਥੋਂ ਖਤਮ ਕਰੀਏ ਇਹ ਕਾਫੀ ਮੁਸ਼ਕਿਲ ਆ। ਮੇਰੇ ਖਿਆਲ ਇੱਕ ਸਿਰੇ ਤੋਂ ਇੱਕ ਸਿਸਟਮ ਬਣਾਉਣਾ ਜਿਹੜਾ ਵਾ ਉਹ ਸਾਨੂੰ ਸ਼ੁਰੂ ਕਰਨਾ ਚਾਹੀਦਾ ਵਾ। ਹੋਰ ਵੀ ਸੱਜਣ ਸਾਡੇ ਨਾਲ ਨੇ, ਦੇਖਦੇ ਹਾਂ ਉਹਨਾਂ ਦਾ ਕੀ ਤਜਰਬਾ, ਕਿਉਂਕਿ ਤੁਸੀਂ ਲੋਕ ਬਾਹਰਲੇ ਮੁਲਕਾਂ 'ਚ ਰਹਿੰਦੇ ਜੇ, ਮੇਰੇ ਖਿਆਲ ਉੱਥੋਂ ਕਾਫੀ ਕੁਝ ਇੱਥੇ ਸਿੱਖਿਆ ਜਾ ਸਕਦਾ ਵਾ। ਹੈਲੋ, ਹੈਲੋ, ਹਾਂਜੀ ਹਾਂਜੀ,
ਹਾਂਜੀ ਭਾਜੀ ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਹਾਂਜੀ ਮੈਂ ਗੁਰਸਾਹਿਬ ਸਿੰਘ ਬੋਲਦਾ ਸਟਕਟਨ ਤੋਂ, ਕੈਲੀਫੋਰਨੀਆ ਤੋਂ। ਕੈਲੀਫੋਰਨੀਆ ਤੋਂ ਕਿਹੜੀ ਜਗ੍ਹਾ ਤੋਂ? ਸਟਕਟਨ ਤੋਂ ਜੀ। ਸਟਕਟਨ, ਹਾਂਜੀ ਹਾਂਜੀ ਜੀ। ਸਵਾਗਤ ਹੈ ਜੀ ਸ਼ੋਅ ਦੇ ਵਿੱਚ। ਮੇਰੇ ਖਿਆਲ ਪਹਿਲੀ ਵਾਰੀ ਕਾਲ ਕਰ ਰਹੇ ਤੁਸੀਂ? ਹਾਂਜੀ ਹਾਂਜੀ ਪਹਿਲੀ ਵਾਰ। ਥੈਂਕ ਯੂ ਭਾਜੀ ਤੁਹਾਡਾ ਜੀ। ਹਾਂਜੀ ਮੈਂ ਕਹਿੰਦਾ ਥੋੜ੍ਹਾ ਚਿਰ ਪਹਿਲੋਂ 5-4 ਮਹੀਨੇ ਪਹਿਲੋਂ ਮੈਂ ਇੰਡੀਆ ਗਿਆ ਸੀ। ਓਕੇ। ਤੇ ਉੱਥੇ ਜਿੱਦਾਂ ਵੇਖਿਆ ਵੀ ਆਪਣੇ ਇੱਧਰ ਤਾਂ ਹੈ ਨਹੀਂ ਕੋਈ, ਨਾ ਕੋਈ ਕੁੱਤਾ ਆਵੇ ਨਾ ਬਿੱਲੀ ਆਵੇ, ਹਨਾ। ਹਾਂ ਹਾਂ। ਤੇ ਉੱਧਰ ਇੱਦਾਂ ਵੀ ਇੱਕ ਜਿਹੜੇ ਗੁੱਜਰ ਆਪਣੇ ਹੈਗੇ ਆ ਨਾ, ਗੁੱਜਰ ਪੰਜਾਬ ਦੇ ਵਿੱਚ ਰਹਿੰਦੇ, ਗੁੱਜਰ ਮੱਝਾਂ ਰੱਖਦੇ ਆ ਜਿਹੜੀਆਂ ਸੰਤਾਂ ਦੇ ਵਿੱਚ ਰਹਿੰਦੇ ਜ਼ਿਆਦਾ ਜੀ। ਉਹ ਜੀ ਬਹੁਤ ਜ਼ਿਆਦਾ ਧੱਕੇ ਨਾਲ ਵੇਰ ਕੇ ਵਿੱਚ ਜਿੱਦਾਂ ਮੱਝਾਂ ਵਾ ਉਹ ਲਈ ਜਾਂਦੇ ਆ ਰੱਬਿਆਂ, ਤੇ ਉਹਨਾਂ ਦਾ ਬਹੁਤ ਜ਼ਿਆਦਾ ਅੱਜ ਕੱਲ੍ਹ ਜ਼ੋਰ ਚੱਲਦਾ ਵਾ। ਬਿਲਕੁਲ ਬਿਲਕੁਲ, ਇਹ ਬਿਲਕੁਲ ਸਹੀ ਗੱਲ ਕਹੀ। ਮੈਂ ਹੁਣੇ ਗੱਲ ਕਰਕੇ ਹਟਿਆ ਵਾਂ ਵੀ ਤੁਸੀਂ ਸੜਕ ਦੇ ਉੱਤੇ ਸਾਈਕਲ ਵੀ ਚੱਲਦੇ ਆ ਅਤੇ ਊਠ ਗੱਡੀ ਵੀ ਚੱਲਦੀ ਆ ਅਤੇ ਵੱਡੀਆਂ ਗੱਡੀਆਂ ਵੀ ਚੱਲਦੀਆਂ ਵਾਂ, ਔਰ ਫਿਰ ਇਹਨਾਂ ਦੇ ਨਾਲ ਨਾਲ ਕਈ ਵਾਰ ਪਾਸੇ ਤੋਂ ਡੰਗਰ ਵੀ ਆ ਜਾਂਦੇ ਆ, ਪਸ਼ੂ ਵੀ ਆ ਜਾਂਦੇ ਆ, ਔਰ ਇਹ ਪਸ਼ੂ ਜਿਹੜੇ ਆ ਕੁਝ ਤਾਂ ਇਹੋ ਜਿਹੇ ਹੁੰਦੇ ਆ ਜਿਹੜੇ ਅਵਾਰਾ ਪਸ਼ੂ, ਔਰ ਕਈ ਜਿਹੜੇ ਆ ਉਹ ਜਿਹੜੇ ਗੁੱਜਰ ਜਾਂ ਹੋਰ ਲੋਕ ਜਿਹੜੇ ਆ ਜਿਹੜੇ ਪਸ਼ੂ ਪਾਲਦੇ ਆ ਉਹ ਵੀ ਸੜਕ 'ਤੇ ਹੀ ਉਹਨਾਂ ਨੂੰ ਲੈ ਕੇ ਜਾਂਦੇ ਆ। ਉਹ ਕਈ ਵਾਰ ਤੁਸੀਂ ਵੇਖਿਆ ਹੋਣਾ ਵਾ ਵੀ ਉਹ ਵੱਡੇ ਵੱਡੇ ਸਿੰਗਾਂ ਵਾਲੀਆਂ ਜਿਹੜੀਆਂ ਗਾਈਆਂ ਵਾ ਕਾਊਜ਼, ਉਹ ਵੀ ਨਾਲ ਉਸੇ ਸੜਕ ਦੇ ਉੱਤੇ ਕਈ ਵਾਰ ਇੱਕ ਪਾਸੇ ਚੱਲ ਰਹੀਆਂ ਹੁੰਦੀਆਂ ਵਾ। ਸੋ ਇਸ ਕਰਕੇ ਮੈਂ ਕਿਹਾ ਲਿਆ ਇਹ ਸਾਰਿਆਂ ਨੂੰ, ਇਨਫੈਕਟ ਇਹਨਾਂ ਸਾਰਿਆਂ ਵਾਸਤੇ ਕੋਈ ਨਾ ਕੋਈ ਸਿਸਟਮ ਬਣਾਉਣਾ ਪਊਗਾ ਵੀ ਸਿਰਫ ਇੱਕ 2 ਵਾਹਨ ਜਾਂ 4 ਵਾਹਨ ਵਾਲਾ ਜਿਹੜਾ ਵਾ ਗੱਡੀ ਆ ਜਿਹੜੀ ਸਿਰਫ ਉਹੀ ਸੜਕ 'ਤੇ ਆ ਸਕਦੀ ਜਿਹਦਾ ਇੰਜਨ ਆ, ਔਰ ਜਿਹੜੇ ਬਾਕੀ ਲੋਕ ਆ ਉਹਨਾਂ ਵਾਸਤੇ ਕੋਈ ਸੈਪਰੇਟ ਕੋਈ ਨਾ ਕੋਈ ਪਾਥਵੇ ਜਿਹੜਾ ਵਾ ਉਹ ਬਣਾਉਣਾ ਚਾਹੀਦਾ ਵਾ। ਇੱਕ ਹੋਰ ਦੇਖਦੇ ਹਾਂ ਸਾਡੇ ਨਾਲ ਦਰਸ਼ਕ ਜੁੜੇ ਆ, ਉਹਨਾਂ ਦਾ ਕੀ ਇਸ ਮਸਲੇ ਬਾਰੇ ਕੀ ਵਿਚਾਰ ਆ। ਹੈਲੋ। ਹਾਂਜੀ ਸੰਧੂ ਸਾਹਿਬ। ਹਾਂਜੀ ਹਾਂਜੀ ਜੀ। ਤੁਸੀਂ ਹੁਣ ਥੋੜ੍ਹੀ ਦੇਰ ਪਹਿਲਾਂ ਇੱਕ ਮੈਂ ਤਾਂ ਉਸ ਪੁਆਇੰਟ 'ਤੇ ਹੀ ਬਸ ਫੋਨ ਮਿਲਾਇਆ, ਤੁਸੀਂ ਕਿਹਾ ਸੀ ਵੀ ਲਾਇਸੈਂਸ ਕੈਂਸਲ ਹੋਣਾ ਚਾਹੀਦਾ ਜੀ। ਹੋ ਤਾਂ ਠੀਕ ਹੈ, ਅਕੋਰਡਿੰਗ ਟੂ ਰੂਲ ਤਾਂ ਠੀਕ ਹੈ ਜੀ, ਹੋਣਾ ਚਾਹੀਦਾ ਜੀ, ਪਰ ਇਹ ਗੱਲ ਇੰਡੀਆ ਵਿੱਚ ਇੰਪਲੀਮੈਂਟ ਹੋਣੀ ਨਹੀਂ ਜੀ। ਮੈਂ ਕਹਿੰਦਾ ਜੀ ਜਿਹੜੇ ਆਪਣੇ ਆਪ ਨੂੰ ਅਪਰੋਚੇਬਲ ਕਹਾਉਂਦੇ ਆ ਜੀ, ਉਹਨਾਂ ਦੇ ਲਾਇਸੈਂਸ ਕੈਂਸਲ ਹੋਣ ਤੋਂ ਬਾਅਦ ਵੀ ਚਲਾਉਣਾ, ਕਿਸੇ ਨੇ ਪੁੱਛਣਾ ਹੀ ਨਹੀਂ ਲਾਇਸੈਂਸ ਉਹਨਾਂ ਨੂੰ। ਜਦੋਂ ਵੇਖੋ ਕਈ ਸ਼ਹਿਰਾਂ ਦੇ ਵਿੱਚ ਤਾਂ ਜਿਹੜੇ ਰੂਲਸ ਰੈਗੂਲੇਸ਼ਨ ਬੜੇ ਸਖਤ ਆ, ਚੰਡੀਗੜ੍ਹ ਦੇ ਵਿੱਚ ਜੇ ਕੋਈ ਬਿਨਾਂ ਲਾਇਸੈਂਸ ਤੋਂ ਆਵੇ ਤਾਂ ਇੱਥੇ ਪੁਲਿਸ ਜਿਹੜੀ ਆ ਉਹ ਲਿਹਾਜ਼ ਨਹੀਂ ਕਰਦੀ। ਹਾਂਜੀ। ਸੋ ਪੰਜਾਬ ਦੇ ਵਿੱਚ ਮੇਰੇ ਖਿਆਲ ਠੀਕ ਹੈ, ਜਿਹੜੇ ਰਸੂਖ ਵਾਲੇ ਲੋਕ ਆ ਉਹ ਛੁੱਟ ਜਾਂਦੇ ਆ ਔਰ ਬਿਨਾਂ ਲਾਇਸੈਂਸ ਤੋਂ ਵੀ ਲਈ ਜਾਂਦੇ ਆ। ਇਨਫੈਕਟ ਬਹੁਤ ਸਾਰੇ ਲੋਕ ਆ ਜਿਹਨਾਂ ਕੋਲ ਗਨਮੈਨ ਮਿਲੇ ਆ, ਮੇਰੇ ਖਿਆਲ ਪਤਾ ਨਹੀਂ ਉਹਨਾਂ 'ਚੋਂ ਕਿੰਨਿਆਂ ਦੇ ਕੋਲ ਸ਼ਾਇਦ ਲਾਇਸੈਂਸ ਹੀ ਨਹੀਂ ਗਏ, ਔਰ ਕਿਉਂਕਿ ਉਹਨਾਂ ਨਾਲ ਗਨਮੈਨ ਆ ਉਹਨਾਂ ਨੂੰ ਸ਼ਾਇਦ ਪੰਜਾਬ ਦੇ ਵਿੱਚ ਤਾਂ ਕੋਈ ਰੋਕਦਾ ਹੀ ਨਹੀਂ ਗਾ। ਕੋਈ ਹੋਰ ਵੀ ਗੱਲ ਕਰਨੀ ਚਾਹੁੰਦੇ ਤੁਸੀਂ? ਹਾਂਜੀ ਹਾਂਜੀ ਜੀ, ਮੈਂ ਇੱਕ ਮਿਸਾਲ ਦੇਣੀ ਚਾਹੁੰਦਾ ਜੀ। ਜਦੋਂ ਜਾਰਜ ਡਬਲਯੂ ਬੁਸ਼ ਪ੍ਰੈਜ਼ੀਡੈਂਟ ਸੀ ਅਮਰੀਕਾ ਦੇ ਜੀ, ਉਦੋਂ ਉਹਨਾਂ ਦੀ ਲੜਕੀ ਨੇ ਟ੍ਰੈਫਿਕ ਵਾਇਲੇਸ਼ਨ ਕੀਤੀ ਸੀ ਕੈਲੀਫੋਰਨੀਆ ਦੇ 'ਚ, ਉਹਦਾ ਪੁਲਿਸ ਵਾਲੇ ਨੇ ਚਲਾਨ ਕੱਟਿਆ ਸੀ ਜੀ। ਮੈਨੂੰ, ਮੈਂ ਤਾਂ ਇਹੀ ਪੁੱਛਣਾ ਚਾਹੁੰਦਾ ਵੀ ਇਜ਼ ਦਿਸ ਪੋਸੀਬਲ ਇਨ ਇੰਡੀਆ? ਕਈ ਵਾਰ ਜੀ ਹੁਣ ਅਸੀਂ, ਮੈਂ ਦੇਖਿਆ ਜੀ ਅਸੀਂ ਮੋਹਾਲੀ ਦੇ 'ਚ ਰੈੱਡ ਲਾਈਟ 'ਤੇ ਮੈਂ ਖੜ ਗਿਆ ਜੀ, ਇੱਧਰ ਦੇ ਆਦਤ ਦੇ ਮੁਤਾਬਕ, ਜਦ ਨਾਲ 2-3 ਗੱਡੀਆਂ ਲੰਘ ਗਈਆਂ ਮੇਰੇ ਨਾਲ ਦੀ ਬੈਠਾ ਕਹਿ ਦਿੰਦਾ ਵੀ ਉਹ ਵੀ ਤਾਂ ਲੰਘੇ ਗਈ ਰੈੱਡ ਲਾਈਟ, ਤੂੰ ਵੀ ਲੰਘ ਜਾ ਅਸੀਂ ਵੀ ਲੰਘ ਜਾਂਦੇ ਹਾਂ। ਇਹ ਪਹਿਲਾਂ ਕਰਦੇ ਹਾਂ ਅਪਰੋਚੇਬਲ, ਦੂਜੇ ਫਿਰ ਉਹਦੀ ਰੀਸ ਵਿੱਚ ਚੱਲ ਪੈਂਦੇ ਹਾਂ ਜੀ। ਬਿਲਕੁਲ ਠੀਕ ਹੈ, ਬਿਲਕੁਲ ਠੀਕ ਆ। ਮੇਰੇ ਖਿਆਲ ਸਾਡੇ ਇੱਥੇ ਸਿਸਟਮ ਜਿਹੜਾ, ਇੱਕ ਤਾਂ VIP ਸਿਸਟਮ ਜਿਹੜਾ ਨਾ, ਇਹਨੂੰ ਬੰਦ ਕਰਨਾ ਪਊਗਾ। ਤੁਸੀਂ ਜਾਰਜ ਬੁਸ਼ ਦੀ ਐਗਜ਼ਾਮਪਲ ਦਿੱਤੀ ਵੀ ਉਹਨਾਂ ਦੀ ਬੇਟੀ ਦਾ ਚਲਾਨ ਹੋ ਗਿਆ, ਇੱਥੇ ਮੇਰੇ ਖਿਆਲ ਕਿਉਂਕਿ ਇਹਨਾਂ ਲੋਕਾਂ ਦੇ ਨਾਲ ਇੱਕ ਪੂਰਾ, ਇਨਫੈਕਟ ਲੋਕ ਪੈਰਾਫਨੀਲੀਆ ਹੁੰਦਾ ਇਹਨਾਂ ਦੇ ਨਾਲ, ਇਹਨਾਂ ਦੇ ਨਾਲ ਗਨਮੈਨ ਹੁੰਦੇ ਆ, ਅੱਗੇ ਪਿੱਛੇ ਸਕੌਟ ਹੁੰਦੀ ਆ, ਸੋ ਉਹਨਾਂ ਨੂੰ ਖੈਰ ਮੇਰੇ ਖਿਆਲ ਕੋਈ ਰੋਕਦਾ ਹੀ ਨਹੀਂ ਗਾ। ਹੁਣ ਕਦੀ ਤੁਸੀਂ ਇਮੈਜਿਨ ਕਰ ਸਕਦੇ ਜੇ ਵੀ ਕਿਸੇ ਵੀ ਕੋਈ ਮੁੱਖ ਮੰਤਰੀ ਜਾਂ ਉਪ ਮੁੱਖ ਮੰਤਰੀ ਜਾਂ ਕੋਈ ਮਿਨਿਸਟਰ ਦੇ ਬੱਚੇ ਦਾ ਚਲਾਨ ਹੋ ਜਾਵੇ, ਕਿਉਂਕਿ ਉਹਨਾਂ ਨਾਲ ਇੱਕ ਪੈਰਾਫਨੀਲੀਆ ਦੇ ਨਾਲ ਪੂਰਾ ਅਮਲਾ ਜਿਹੜਾ ਵਾ ਉਹ ਚੱਲਦਾ ਵਾ, ਉਹਨਾਂ ਨੂੰ ਕਿਸੇ ਨੇ ਰੋਕਣਾ ਹੀ ਨਹੀਂ। ਇਨਫੈਕਟ ਉਹਨਾਂ ਨੂੰ ਤਾਂ ਵੈਲਕਮ ਕਰਨ ਵਾਸਤੇ ਪੁਲਿਸ ਵਾਲੇ ਜਿਹੜੇ ਆ ਉਹ ਸੜਕ 'ਤੇ ਉਹਨਾਂ ਨੂੰ ਉਹਦੀ ਡਿਊਟੀ ਲੱਗੀ ਹੁੰਦੀ ਆ। ਸੋ ਇਸ ਕਰਕੇ ਸਾਡੇ ਇੱਥੇ ਸਿਸਟਮ ਹੀ ਹੋ ਰਿਹਾ। ਮੈਂ ਇੱਕ ਅੱਧੋ ਈਮੇਲਸ ਲੈਣੀਆਂ ਚਾਹੁੰਦਾ ਵਾਂ ਜਿਹੜੇ ਪਿਛਲੇ ਹਫ਼ਤੇ ਅਸੀਂ ਜਾਂ 10 ਦਿਨ ਪਹਿਲਾਂ ਗੱਲਾਂ ਕੀਤੀਆਂ ਸੀਗੀਆਂ, ਕਿਉਂਕਿ ਕਾਫੀ ਈਮੇਲਸ ਸਾਡੀਆਂ ਇਕੱਠੀਆਂ ਹੋਈਆਂ ਵਾਂ, ਲੋਕ ਈਮੇਲਸ ਵੀ ਕਰਦੇ ਰਹਿੰਦੇ ਆ। 4-7 ਦਿਨ ਪਹਿਲਾਂ ਅਸੀਂ ਗੱਲ ਕੀਤੀ ਸੀ ਪੰਜਾਬੀ ਨੌਜਵਾਨਾਂ ਵੱਲੋਂ ਬਾਹਰਲੇ ਮੁਲਕਾਂ 'ਚ ਆਉਣ ਦੀ। ਇਸ ਮਸਲੇ 'ਤੇ ਮੈਨੂੰ ਬਹੁਤ ਸਾਰੀਆਂ ਈਮੇਲਸ ਆਈਆਂ ਨੇ। ਨਿਊ ਜਰਸੀ ਤੋਂ ਹਰਜਾਪ ਸਿੰਘ ਔਜਲਾ ਹੋਣਾ ਨੇ ਕਿਹਾ ਵਾ ਵੀ ਨੌਰਥ ਅਮੈਰੀਕਾ 'ਚ ਹੋ ਰਹੀ ਇਮੀਗ੍ਰੇਸ਼ਨ ਦਾ, ਉਹਨਾਂ ਨੇ ਬੜੀ ਡਿਟੇਲ ਦੇ ਵਿੱਚ ਮੈਨੂੰ ਇੱਕ ਈਮੇਲ ਭੇਜੀ ਆ। ਉਹਨਾਂ ਕਿਹਾ ਵਾ ਕਿ ਹਿਲਰੀ ਕਲਿੰਟਨ ਯਾਨੀ ਡੈਮੋਕ੍ਰੈਟ ਜੇ ਸੱਤਾ 'ਚ ਆਉਂਦੇ ਆ ਤਾਂ ਇਮੀਗ੍ਰੇਸ਼ਨ ਪ੍ਰੋਸੈਸ ਨੂੰ ਬੜਾਵਾ ਮਿਲੂਗਾ, ਲੇਕਿਨ ਜੇ ਰਿਪਬਲਿਕਨਸ ਜਾਂ ਦਾ ਉਹਨਾਂ ਰਿਪਬਲਿਕਨਸ ਦਾ ਪ੍ਰੈਜ਼ੀਡੈਂਟ ਬਣਦਾ ਵਾ ਤਾਂ ਨਜਾਇਜ਼ ਰਹਿ ਰਹੇ ਲੋਕਾਂ ਦਾ ਪੱਕਾ ਹੋਣਾ ਜਿਹੜਾ ਵਾ
ਉਹ ਹਾਲ ਦੀ ਘੜੀ ਮੁਸ਼ਕਲ ਹੋ ਸਕਦਾ ਵਾ। ਉਹਨਾਂ ਦਾ ਇਹ ਵੀ ਖਿਆਲ ਹੈ ਕਿ ਪੰਜਾਬ ਵਿੱਚੋਂ ਨੌਜਵਾਨਾਂ ਦਾ ਜਿਹੜਾ ਪਲਾਨ ਹੋ ਰਿਹਾ ਵਾ ਦੂਜੇ ਮੁਲਕਾਂ ਜਿਹੜੇ ਲੋਕ ਜਾ ਰਹੇ ਆ, ਉਹਦਾ ਮੁੱਖ ਕਾਰਨ ਹੈ ਕਿ ਇੱਥੇ ਸਰਕਾਰੀ ਸਿੱਖਿਆ ਦਾ ਸਿਸਟਮ ਜਿਹੜਾ ਉਹ ਬਿਲਕੁਲ ਕਲੈਪਸ ਹੋ ਚੁੱਕਿਆ ਵਾ। ਮੈਂ ਹਰਜਾਪ ਸਿੰਘ ਔਜਲਾ ਨਾਲ ਬਿਲਕੁਲ ਸਹਿਮਤ ਹਾਂ, ਸ਼ਾਇਦ ਇਸੇ ਕਰਕੇ ਲੋਕਾਂ ਨੂੰ, ਕਿਉਂਕਿ ਉਹਨਾਂ ਦਾ ਪ੍ਰੋਪਰ ਕੁਆਲੀਫਿਕੇਸ਼ਨ ਨਹੀਂ ਹੁੰਦੀ, ਉਹਨਾਂ ਨੂੰ ਪ੍ਰੋਪਰ ਰੁਜ਼ਗਾਰ ਨਹੀਂ ਮਿਲਦਾ। ਇੱਕ ਹੋਰ ਈਮੇਲ ਨਵੇਡਾ ਸਟੇਟ ਦੇ ਰੀਨੋ ਸ਼ਹਿਰ ਤੋਂ ਗੁਰਪ੍ਰਤਾਪ ਸਿੰਘ ਨੇ ਆਪਣੇ ਵਿਚਾਰ ਮੈਨੂੰ ਭੇਜੇ ਆ। ਇਨਫੈਕਟ ਉਹਨਾਂ ਨੇ ਟੈਲੀਫੋਨ ਕਰਕੇ ਆਪਣੇ ਵਿਚਾਰ ਜਿਹੜੇ ਆ ਉਹ ਲਿਖਾਏ ਆ। ਉਹਨਾਂ ਦਾ ਵਿਚਾਰ ਹੈ ਕਿ ਲੋਕ ਪੰਜਾਬ 'ਚੋਂ ਇਸ ਲਈ ਬਾਹਰ ਜਾ ਰਹੇ ਨੇ ਕਿਉਂਕਿ ਪੰਜਾਬ 'ਚ ਉਹਨਾਂ ਬਾਰੇ ਕਿਸੇ ਨੂੰ ਪਰਵਾਹ ਨਹੀਂ। ਇਸ ਦਾ ਨਤੀਜਾ ਹੈ ਕਿ ਪੰਜਾਬ 'ਚ ਇਸ ਵੇਲੇ ਸਿਰਫ ਬ੍ਰੇਨ ਡਰੇਨ ਹੀ ਨਹੀਂ ਹੋ ਰਹੀ, ਉਹਨਾਂ ਦਾ ਖਿਆਲ ਹੈ ਕਿ ਯੂਥ ਡਰੇਨ ਵੀ ਹੋ ਰਹੀ ਹੈ। ਬਾਹਰ ਲੋਕ ਇਸ ਕਰਕੇ ਆਉਂਦੇ ਨੇ ਕਿਉਂਕਿ ਉੱਥੋਂ ਦੀਆਂ ਸਰਕਾਰਾਂ ਜਿਹੜੀਆਂ ਵਾ ਉਹਨਾਂ ਦਾ ਖਿਆਲ ਕਰਦੀਆਂ, ਉਹਨਾਂ ਦੀ ਕੇਅਰ ਕਰਦੀਆਂ। ਉਹਨਾਂ ਦੱਸਿਆ ਕਿ ਉਹ ਆਪ ਕਦੀ ਵੀ ਬਾਹਰ ਨਹੀਂ ਸੀ ਆਉਣਾ ਚਾਹੁੰਦੇ, ਐੱਮ ਏ ਕਰਕੇ ਜਲੰਧਰ 'ਚ ਉਹ ਆਪਣੀ ਇੱਕ ਡੇਅਰੀ ਫਾਰਮਿੰਗ ਕਰਦੇ ਸੀ, ਉਹਨਾਂ ਮੱਝਾਂ ਗਾਈਆਂ ਰੱਖੀਆਂ ਸੀ ਔਰ ਦੁੱਧ ਦਾ ਕੰਮ ਕਰਦੇ ਸੀ। ਇੱਕ ਦਿਨ ਸਰਕਾਰ ਨੇ ਸਾਰੀਆਂ ਡੇਅਰੀਆਂ ਨੂੰ ਸ਼ਹਿਰ ਤੋਂ ਬਾਹਰ ਕੱਢਤਾ, ਉਹਨਾਂ ਨੂੰ ਸ਼ਿਫਟ ਕਰਤਾ। ਕਰੀਬ 200 ਡੇਅਰੀਆਂ ਜਿਹੜੀਆਂ ਵਾ ਉਹ ਸ਼ਹਿਰ ਤੋਂ ਬਾਹਰ ਉਹਨਾਂ ਨੂੰ ਸ਼ਿਫਟ ਕਰਤਾ। ਬਹੁਤੀਆਂ ਉਹਨਾਂ 'ਚੋਂ ਉਹਨਾਂ ਦਾ ਖਿਆਲ ਹੈ ਕਿ ਬਰਬਾਦ ਹੋ ਗਏ ਔਰ ਕਿਸੇ ਨੇ ਸੁਣਾਈ ਨਹੀਂ ਕੀਤੀ। ਉਹਨਾਂ ਕਿਹਾ ਕਿ ਬਾਲ ਸਾਹਿਬ ਉਦੋਂ ਰਾਮਾ ਮੰਡੀ ਜਿਹੜੀ ਜਲੰਧਰ ਦੇ ਨਾਲ ਹੈ ਬਾਹਰਲੇ ਪਾਸੇ ਆ, ਉੱਥੇ ਆਏ ਕਿਸੇ ਫੰਕਸ਼ਨ 'ਤੇ, ਅਤੇ ਉਹਨਾਂ ਸਾਰਿਆਂ ਨੇ ਜਿਹੜੇ ਡੇਅਰੀ ਫਾਰਮ ਵਾਲੇ ਸੀ ਉਹਨਾਂ ਨੂੰ ਮਿਲਣ ਦੀ ਕੋਸ਼ਿਸ਼ ਕੀਤੀ, ਪਰ ਪੁਲਿਸ ਨੇ ਉਹਨਾਂ ਨੂੰ ਡੰਡੇ ਮਾਰ ਕੇ ਭਜਾਤਾ ਉੱਥੋਂ। ਸੋ ਇਸ ਵਾਕਿਆ ਕਰਕੇ ਉਹ ਕਹਿੰਦੇ ਇੰਨਾ ਕੁ ਦਿਲ ਟੁੱਟ ਗਿਆ ਵੀ 8 ਸਾਲ ਪਹਿਲਾਂ ਉਹ ਸ਼ਾਦੀ ਦੇ ਜ਼ਰੀਏ ਬਾਹਰ ਆਉਣ ਦਾ ਉਹਨਾਂ ਨੇ ਫੈਸਲਾ ਕਰ ਲਿਆ ਔਰ ਇੱਥੇ ਹੁਣ ਉਹ ਬੜੇ ਖੁਸ਼ ਨੇ ਔਰ ਉਹ ਕਹਿਣਾ ਚਾਹੁੰਦੇ ਨੇ ਕਿ ਜੇਕਰ ਉਹਨਾਂ ਕੋਲ ਕੋਈ ਜ਼ਰੀਆ ਹੁੰਦਾ ਤਾਂ ਉਹ ਸਾਰੇ ਪੰਜਾਬ ਦੇ ਲੋਕਾਂ ਨੂੰ ਇੱਕ ਹੁੱਕ ਲਾ ਕੇ, ਉਹ ਆਉਂਦੇ ਨੇ ਜਿਵੇਂ ਮੱਛੀ ਫੜੀ ਦੀ ਕਹਿੰਦੇ ਹੁੱਕ ਲਾ ਕੇ ਸਾਰਿਆਂ ਨੂੰ ਬਾਹਰ ਖਿੱਚ ਕੇ ਲੈ ਜਾਂਦੇ। ਉਹ ਅੱਗੇ ਕਹਿੰਦੇ ਨੇ ਕਿ ਉੱਥੇ ਕਿਉਂ ਰਹਿਣ ਦਾ ਫਾਇਦਾ, ਉਸ ਮੁਲਕ 'ਚ ਕੀ ਰਹਿਣ ਦਾ ਫਾਇਦਾ ਜਿੱਥੇ ਤੁਹਾਡੀ ਕੋਈ ਪਰਵਾਹ ਹੀ ਨਹੀਂ ਕਰਦਾ। ਹੋਰ ਵੀ ਬਹੁਤ ਸਾਰੀਆਂ ਈਮੇਲਸ ਆ, ਪਰ ਹੁਣ ਮੈਂ ਉਹ ਸਾਰੀਆਂ ਈਮੇਲਸ, ਕਿਉਂਕਿ ਸਮਾਂ ਖਤਮ ਹੋ ਰਿਹਾ, ਨਹੀਂ ਲੈ ਸਕੂੰਗਾ। ਮੈਨੂੰ ਪਤਾ ਵਾ ਬਹੁਤ ਸਾਰੇ ਸੱਜਣ, ਕਿਉਂਕਿ ਅੱਜ ਮਸਲਾ ਹੀ ਇਹੋ ਜਿਹਾ ਸੀਗਾ, ਉਹਦੇ 'ਤੇ ਵਿਚਾਰ ਰੱਖਣੇ ਚਾਹੁੰਦੇ ਆ, ਪਰ ਕਿਉਂਕਿ ਹੁਣ ਸਮਾਂ ਖਤਮ ਹੋ ਰਿਹਾ ਸੋ ਅੱਜ ਇੰਨਾ ਹੀ। ਹੁਣ ਆਪਾਂ ਕੱਲ੍ਹ ਮਿਲਾਂਗੇ। ਹਾਂ, ਜਾਣ ਤੋਂ ਪਹਿਲਾਂ ਮੈਂ ਦੱਸ ਦੇਵਾਂ ਕਿ ਮੌਨਸੂਨ ਹੁਣ ਪੰਜਾਬ ਦੇ ਨੇੜੇ ਆ ਰਹੀ ਆ। ਮੇਰੇ ਖਿਆਲ ਹੈ 3 ਦਿਨਾਂ ਤੱਕ ਇੱਥੇ ਪੂਰੀ ਮੌਨਸੂਨ ਆਜੂਗੀ ਔਰ ਇੱਥੇ ਬਾਰਿਸ਼ ਜਿਹੜੀ ਆ ਉਹ ਸ਼ੁਰੂ ਹੋਜੂ। ਸੋ ਇਸ ਕਰਕੇ ਕਿਸਾਨ ਵੀ ਵੇਟ ਕਰ ਰਹੇ, ਕਿਉਂਕਿ ਉਹਨਾਂ ਨੇ ਝੋਨਾ ਜਿਹੜਾ ਵਾ ਉਹਦੀ ਬਿਜਾਈ ਜਿਹੜੀ ਆ ਚੱਲ ਰਹੀ ਆ ਔਰ ਉਹਦੇ 'ਚ ਇਹਦਾ ਫਾਇਦਾ ਹੋਜੂ। ਮੈਨੂੰ ਦਿਓ ਹੁਣ ਇਜਾਜ਼ਤ। ਨਮਸਕਾਰ, ਸਤਿ ਸ਼੍ਰੀ ਅਕਾਲ, ਖੁਦਾ ਹਾਫਿਜ਼।